गुर पूरे नाही उधार, बिन गुर पूरे नाही उधार, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो होनी तेरी मुक्ति, देख ले विचार करके, बिना गुरु तो ना होनी तेरी मुक्ति, देख ले विचार करके, देख ले विचार करके, देख ले विचार करके, विचार करके, देख ले विचार करके, देख ले विचार करके, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, देख ले विचार करके, बिना गुरु तो ना होनी तेरी मुक्ति, देख ले विचार करके, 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 करके देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो ना होनी तेरी मुक्ति, देख ले विचार करके, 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 गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, बिना गुरु तो नहीं होनी तेरी मुक्ति, देख ले विचार करके, हर सुचे तगत रचाया सत संगत मेला, नानक निरभउ निरंकार विच सिद्धा खेला, गुर सिमर मनाई कालका खंडे की वेला, पीवो पहल खंडे धार, होए जन्म सहेला, गुर संगत कीनी खालसा, मन मुखी देहला, वाह वाह गोविंद सिंह आपे गुर चेला, अमृत जिन्ना पीता
रास आया सहज सवाई अमृत गुरमुखा मुख पाए मन सदा हरियावला ना सुके ना कमलाए अमृत गुरमुखा दे ऐसे आया अमृत देवत्या दे ऐसे आया जिहड़ी शराब है शराब राक्षसां दे ऐसे आई है वो बंदा जिहड़ा अमृत नहीं पींदा शराब पींदा उहनूं राक्षस दस्सिया जांदा गुरमत विच गुरु महाराज कहिंदे गुरपुरा मेरी राख लई गुरु पंचम पातशाह फरमाउंदे कदों मेरी राख लई अमृत नाम हृदय में दीनो जो अकाल पुरख ने कृपा की मेरे ते मेरा फुरना बने अमृत छकल उदो फिर मेरी पैज रखी गई इज्जत रखी गई गुरपुरा मेरी राख लई अमृत नाम हृदय में दीनो जन्म जन्म की मैल गई सतगुरु फरमाउंदे आ जिहड़ा फुरना बना के चंगा अमृत छक के गुरु वाला बन जांदा उहदी जन्म जन्म की मैल गई पिछले जन्मां दी इस जन्म दी उहदी दो जन्म दी मैल कट्टी जांदी मन दी गुरु अर्जन साहिब फरमाउंदे आ जन्म जन्म की मैल गई गुरपुरे का जपिया जाप अमृत छक के फिर जाप करना पैंदा कहा करे कोई बिचारा कहा करे कोई पाप भूत प्रेत कहा करे कोई देवी देवता कहा करे कोई बिचारा प्रभ मेरे का बड प्रताप अमृत छक के नितनेम जिहड़ा करदा उहदे कोले गुरु का प्रताप आ जांदा प्रतापी बन जांदा उह बंदा बकार उहदे लवे नहीं लगदे नेड़े नहीं आउंदे हजूर मोहर लाउंदे आ जन्म जन्म की मैल गई गुरपुरे का जपिया जाप कहां करे कोई बेचारा प्रभ मेरे का बड़ प्रताप इत्थे गुरु महाराज फरमाउंदे हन गुरपुरा मेरी राख लई अमृत नाम रहा मैं दिनो जन्म जन्म की मैल गई अगो गुरु जी कहते निबड़ा है निबड़ा दूत निबड़ गया मेरा हिसाब किताब धर्मराज के नाल निबड़ जाता जो अमृत छक लेंदा हजूर कहते निबड़ा दूत दुष्ट वैराई काम ते क्रोध लोभ ते मोह हंकार इन्हें दुष्ट आख्या दुष्ट जिहड़ा बंदा इहदे हत्थी चढ़ जांदा पंजे च पै जांदा उहनूं दुष्ट कहिंदे आ दुष्ट निबरै दूत दुष्ट धर्मराज दा खाता पाड़ जांदा निबरै दूत दुष्ट बैर आई धर्मराज ने जम दिता ना तेरा बैर खत्म हो जाता तेनाली धर्मराज के दूता ना जिहड़ा बैर है जमका ठींगा बुरा है ओ ना सह जाए किन्ना बुरा हजूर कहते पकड़ चलाया ना दूत जम किसी ना देनी भेत उत्थे कोई सिफारिश नहीं चलती मात लोग दे किसी बंदे दी ना कोई एम पी ना टैंपी ना शैंपी ना कोई तो मुख्यमंत्री ना कोई प्रधान ना हजूर मोहर लाउंदे आ बाणी द्वारा इस करके आपां नूं गुरमुखो इस दरबार में आण के बचन मनना चाहिए गुरु वाले बनना चाहिए उहदे विच लाभ किनूं है
तेरी आत्मा नू लाभ आ, तैनू लाभ है। कोई पूछे की हाल है, जो तो गुरु नहीं छके तू, गुरु का अमृत नहीं छके तू, कह नहीं सकते गुरु की कृपा, किसी की कृपा ही नहीं तेरे ते। जो तू तो गुरु वाला अमृतधारी बनया, पूछेगा कोई की हाल है, तू हाथ जोड़ के कहेगा गुरु साहब की कृपा है। तो गुरु साहब माण हो, मेरा सिख है, मैं यदि लाज रखा, लाज बहुत बेचारा बाबा जी मेहर का सदका 100 साल हो गया, जानी 15 च पहली बार दर्शन हुए साडे बाबे नू, बड़े बाबा नंद सिंह गरीब नवाज 1915 च, जानी 100 साल हो गया। वो भी एडी मेहर बाबा जी के नानके सी, बड़िया दे बदनी ते बाबे साडे दे भी नानके आ। ऊ पिंड कमालपुरा पिछा जगरावां कोले अद्धी पैली इत्थे सी ते अद्धी उत्थे सी, कुछ दिन इत्थे रह के खेती करते, कुछ दिन उत्थे रहिंदे सी। उदों फिर इत्थे आए हुए सी साडे बाबा जी, पूरी वस्ता सी नौजवान, ते बाबा जी चारा लैण आए, बरसीण दी रुत्त सी, जानी चारा पट्ठे, दो बंदे गल्लां करते जाते सी वी, ते महापुरख आए नेड़े कंसीपुरी डेरे, तो झाकिया नहीं जाता उन्होंने वाले, इन्नी कमाई है, तेज या प्रकाश पैंता। बाबे ने पूछा कित्थे, वो कहने इत्थे नेड़े ही है, खिच बई पिछले जन्मां दी हुंदी खिच। उत्थे गए मत्था टेकिया, बाबा जी रुख दे नाल बैठे सी समाधि ला के, एक दो प्रेमी कोले सी, शरीर कमजोर बहुत सी। बाबा जी तपस्या करके आए सी 12 साल की पुचो तो, पुचो वाले बाबा ने आख्या लोपो की धरती ते जाओ, 10वें पातशाह का वचन होया सी हजूर साहब तो, लोपो की धरती ते जाओ, क्यों वचन होया। ते 4 साल बाबा जी ने हजूर साहब लाए, कई किंतु परंतु करते जी, आप की मर्यादा बनाई बैठे, आप की टकसाल बनाई बैठे, नहीं। जिहड़ा हजूर साहब का खलड़ा है, ये कलगीधर पातशाह का पहला दा, उदू मगरों 35 साल भाई दयास ने मर्यादा चलाई 10वें पातशाह तो बाद, 35 साल बाद मर्यादा, वो मर्यादा हुण तक बदली नहीं गई। वो जमांदरू मर्यादा उवें ही तुरी आउंदी, उत्थे इत्थे जिहड़ी अमृतसर की कमेटी की मर्यादा, ये खलड़ा बनाया जो कमेटी बनी हूँ आपका खलड़ा, उ पूरा मूल मंत्र पढ़िया जाते 10वें पातशाह, वो भी पढ़िया जाता उत्थे, हुण भी कहा जाता लाभ भोग हर राय, आप जी नूं भोग लगे। उत्ते कहा जाता जी सच्चे पातशाह, जी गुरु गरीब नवाज, जी अंतरजामी सच्चे पातशाह। ये 10वें पातशाह आप अरदास करया करते सी गुरु नानक दे मूहरे गद्दी देण तो पहला, हुण भी तुसीं जाके वेख लिओ, कोई दे कराओगे, कोई बच्चे की अरदास कराओगे, करदे आओगे। उत्ते कहा जी सच्चे पातशाह, जी गुरु गरीब नवाज, जी अंतरजामी, ऐ उत्थे मन्निया जांदा, तां उहनूं कहिंदे सचखंड वसे निरंकार, जानी वह पुरातन मर्यादा। अपनियां तो मंगां बहुत हन, बाबा जी चूणी इलाके च गए सी बाबा नंद सिंह कम करन वास्ते अपने भरा नाल, उत्थे चंगे साधू रहिंदे सी, ते लैण लगी सी बाबा जी दा दसण दा वचन, सारी संगत भुत गई। तो महापुरखा ने बाबा जी ने आख्या भी काका किवें आया, बाबा जी कहन लगे भी इस टाइम ते गुरु नानक की जोत कित्थे आ, आपां तो कदे पुछे नहीं किसे जोत कित्थे आ, यही पुछणगे मेरे कागज कित्थे के कनेडा दे अमरीका दे, यही पुछणगे। ते की आख्या वो महापुरख वेख के ना बाबा जी वल, कहिंदे काका तेरी उम्र छोटी है, सोच तेरी बहुत वड्डी है, कहिंदे किन्नी संगत आई साडे कोले, साडी जिंदगी च पहली वारी आ गल कीती है तुसीं,
ਕਿੰਨਾ ਫੁਰਨਾ ਹੈ ਨਾ ਕਮਾਈ ਦੀ ਗੱਲ। ਜਿੰਨੀ ਕਮਾਈ ਕਰੋਗੇ ਸ਼ਬਦ ਦੀ, ਬਾਣੀ ਦੀ, ਮਹਾਂਪੁਰਖਾਂ ਦੇ ਵਚਨ ਦੀ, ਉਹਨਾਂ ਤੁਹਾਡਾ ਦਿਮਾਗ ਵੱਡਾ ਬਣਦਾ ਬਣਦਾ ਜੋ, ਸੋਚ ਛੋਟੀ ਖਤਮ ਹੁੰਦੀ ਜੋ ਵੱਡੀ। ਜੇ ਦਿਮਾਗ ਵੱਡਾ ਬਣਾਉਣਾ ਕਿਸੇ ਵੱਡੇ ਮਹਾਂਪੁਰਖਾਂ ਦੀ ਸੋਚ ਦੇ ਵਿੱਚ ਜਾ ਕੇ ਬੈਠ, ਊ ਤੇਰਾ ਦਿਮਾਗ ਦਵਾਈਆਂ ਨਾ, ਡਾਕਟਰਾਂ ਨਾ, ਹਕੀਮਾਂ ਨਾ, ਕਿਸੇ ਨਾ ਵੱਡਾ ਨਹੀਂ ਬਣਨਾ, ਨਾ ਵਿੱਦਿਆ ਨਾ ਵੱਡਾ ਬਣਨਾ, ਕਿਸੇ ਵੱਡੇ ਮਹਾਂਪੁਰਖ ਦੀ ਸੰਗਤ ਕਰ। ਸ਼ਬਦ ਵਿਆਸੇ ਦੀ ਉੱਠ ਫਰੀਦਾ ਗਵਨ ਕਰ, ਦੁਨੀਆ ਦੇਖਣ ਜਾ। ਫਰੀਦ ਦੀ ਮਾਤਾ ਕਹਿੰਦੀ ਫਰੀਦਾ ਉੱਠ ਦੁਨੀਆ ਵੇਖਣ ਜਾ, ਮਤ ਕੋਈ ਤੈਨੂੰ ਬਖਸ਼ਿਆ ਸਾਧੂ ਮਿਲ ਜਾਵੇ, ਕਿਤੇ ਤੂੰ ਵੀ ਬਖਸ਼ਿਆ, ਕਿਤੇ ਬਖਸ਼ੇ ਹੋਏ ਮਹਾਂਪੁਰਖਾਂ ਦੀ ਸੰਗਤ ਮਿਲ ਜੇ, ਰੱਬ ਦੇ ਬਖਸ਼ੇ ਹੋਏ ਧੁਰੂ ਆਏ। ਇਵੇਂ ਬਾਬਾ ਆਨੰਦ ਸਿੰਘ ਨੂੰ ਮਹਾਂਪੁਰਖਾਂ ਨੂੰ ਪੁੱਛਿਆ ਰੱਬ ਦੀ ਜੋਤ ਕਿੱਥੇ ਆ, ਗੁਰੂ ਨਾਨਕ ਦੀ। ਉਹ ਥੋੜ੍ਹੇ ਚਿਰ ਚੁੱਪ ਕਰਕੇ ਕਮਾਈ ਵਾਲੇ ਮਹਾਂਪੁਰਖ ਸੀ, ਉਹ ਕਹਿੰਦੇ ਐ ਟਾਈਮ ਤੇ ਸੱਚਖੰਡ ਹਜ਼ੂਰ ਸਾਹਿਬ ਹੈ। ਐਵਾਂ ਬਾਬਾ ਜੀ ਦੇ ਆਪਦੇ ਦੱਸਣ ਦਾ ਮਗਰੋਂ ਬਚਨ ਹੈ। ਫਿਰ ਬਾਬਾ ਜੀ ਬਠਿੰਡੇ ਟੇਸਣ ਬਣਦਾ ਸੀ, ਉੱਥੇ ਬਾਬਾ ਜੀ ਨੇ ਕੁਛ ਦਿਨ ਲਾਏ ਤੇ 18 ਰੁਪਈਏ ਦਾ ਟਿਕਟ ਲਿਆ, ਟਿਕਟ ਬਾਬਾ ਜੀ ਨੇ ਕੁਛ ਕੰਮ ਕੀਤਾ ਤੇ ਟਿਕਟ ਜੋਗੇ ਪੈਸੇ ਬਣਾ ਕੇ ਫਿਰ ਬਾਬਾ ਜੀ ਗਏ ਹਜ਼ੂਰ। ਉੱਥੇ ਹੈਡ ਪੁਜਾਰੀ ਸਾਹਿਬ ਨੂੰ ਕਹਿਣ ਲੱਗੇ ਸਾਨੂੰ ਕੋਈ ਸੇਵਾ ਦਿਓ ਵਧੀਆ। ਉਹ ਕਹਿੰਦੇ ਕਰ ਲਓ ਸੇਵਾ, ਇੱਥੇ ਝਾੜੂ ਮਾਰ ਲਿਆ ਕਰੋ, ਪਹਿਰਾ ਦੇ ਲਿਆ ਕਰੋ। ਬਾਬਾ ਜੀ ਕਹਿੰਦੇ ਕੋਈ ਨਹੀਂ, ਝਾੜੂ ਵੀ ਮਾਰ ਲਾਂਗੇ, ਪਹਿਰਾ ਵੀ ਦੇ ਲਾਂਗੇ, ਕੋਈ ਵੱਡੀ ਸੇਵਾ ਦਿਓ। ਇਉਂ ਉਹ ਕਹਿੰਦੇ ਵੱਡੀ ਸੇਵਾ ਇਹੀ ਹੈ ਵੀ ਰਾਤ ਨੂੰ 10 ਵਜੇ ਗੱਡੀ ਆਉਂਦੀ ਰੇਲ, ਲੰਗਰ ਵਿੱਚ ਜਿੰਦਾ ਲੱਗਿਆ ਹੁੰਦਾ ਹੈ ਅਤੇ ਸੰਗਤ ਪੰਜਾਬ ਦੀ ਆਣ ਕੇ ਉਵੇਂ ਭੁੱਖੀ ਪੈ ਜਾਂਦੀ ਹੈ, ਤੁਸੀਂ ਲੰਗਰ ਦੀ ਡਿਊਟੀ ਸਾਂਭ ਦਿਓ, ਇਦੋਂ ਕੋਈ ਵੱਡੀ ਸੇਵਾ ਨਹੀਂ। ਬਾਬਾ ਜੀ ਕਹਿੰਦੇ ਕੋਈ ਇਦੋਂ ਵੀ ਵੱਡੀ ਸੇਵਾ ਦਿਓ, ਐਵਾਂ ਇਦੋਂ ਵੀ ਵੱਡੀ ਸੇਵਾ ਦਿਓ। ਉਹ ਕਹਿਣ ਲੱਗੇ ਵੀ 2 ਵਜੇ ਰਾਤ ਨੂੰ ਅਤੇ 5 ਵਜੇ ਤੇ ਸਾਰੇ ਦਰਬਾਰ ਸਾਹਿਬ ਝਾੜੂ ਮਾਰਨਾ, ਪੋਚਾ ਦੇਣਾ, ਇਹ ਵੀ ਸੇਵਾ ਵੱਡੀ ਹੈ। ਫਿਰ ਵਰਛਾ ਲੈ ਕੇ ਸੱਚਖੰਡ ਦਾ ਪਹਿਰਾ ਦੇਣਾ ਸਾਰੀ ਰਾਤ। ਬਾਬਾ ਜੀ ਕਹਿੰਦੇ ਹੈਡ ਪੁਜਾਰੀ ਸਾਹਿਬ ਨੂੰ ਕੋਈ ਇਦੋਂ ਵੀ ਵੱਡੀ ਸੇਵਾ ਦਿਓ, ਹੁਣ ਆਪਾਂ ਟਲ ਜਾਂਦੇ ਹਾਂ ਸੇਵਾ ਤੋਂ। ਅੱਜ ਦਾਸ ਬੈਠਾ, ਇਹ ਸੇਵਾ ਨੂੰ ਮੇਵਾ ਲੱਗਿਆ ਸਾਨੂੰ, ਵੱਡਿਆਂ ਦੀ ਸੇਵਾ ਦਾ ਫਲ ਹੈ। ਅਤੇ ਗੁਰੂ ਮਹਾਰਾਜ ਨੇ ਕਲਯੁਗ ਵਿੱਚ ਸੇਵਾ ਨੂੰ ਪ੍ਰਧਾਨਗੀ ਦਿੱਤੀ ਆ। ਗੁਰੂ ਜੀ ਦੇ ਸ਼ਬਦ ਸੇਵਾ ਦੇ ਬਹੁਤ ਆਉਂਦੇ ਆ ਅਤੇ ਸੇਵਾ ਕਰਨੀ ਔਖੀ ਬਹੁਤ ਹੈ, ਹੋਰ ਕੰਮ ਸਾਰੇ ਸੌਖੇ ਆ, ਔਖੀ ਕਰਕੇ ਆਪਾਂ ਟਲਦੇ ਹਾਂ ਨਾ। ਜੇ ਸੌਖੀ ਹੋਵੇ ਟਲੇ ਕਿਉਂ, ਜਾਣੀ ਬਹੁਤ ਵਚਨ ਹੈ ਦਾਸ ਕੋਲ ਸੇਵਾ ਦੇ। ਵੱਡੇ ਬਾਬਾ ਜੀ ਦੇ ਸਿਆਲ ਦੀ ਰੁੱਤ ਸੀ ਅਤੇ ਭੂਰਾ ਭੂਰੇ ਦਾ ਚੋਲਾ ਹੁੰਦਾ ਸੀ ਭਾਰਾ, ਹੁਣ ਚੋਲਾ ਬਹੁਤ ਨੀਵਾਂ ਪਾਉਂਦੇ ਸੀ। ਅਤੇ ਆਨੰਦਸਰ ਦੇ ਕੋਲ ਬੌਲੀ ਸਾਹਿਬ ਹੈ, ਇੱਕ ਕੋਹ ਤੇ ਆ ਪਰਲੇ ਕੌਂਕੇ ਵਾਲੇ ਪਾਸੇ, ਉੱਥੇ ਖੂਹੀ ਲਾਈ ਸੀ ਅਤੇ ਕਿਰਿਆ ਸੋਧਣ ਜਾਂਦੇ ਹੁੰਦੇ ਬਾਬਾ ਜੀ, ਅਤੇ ਦਿਨੇ ਗਏ ਬਾਬਾ ਜੀ ਸ਼ਾਮ ਨੂੰ, ਸਾਡੇ ਬਾਬਾ ਜੀ ਨਾਲ ਸੀ, 5 ਕੁ ਪ੍ਰੇਮੀ ਹੋਰ ਨਾਲ ਸੀ ਅਤੇ 3 ਕੁ ਬੰਦੇ ਬੱਧਣੀ ਦੇ ਸੀਗੇ। ਅਤੇ ਜਦੋਂ ਬਾਬਾ ਜੀ ਗਏ ਤਾਂ ਬਾਬਾ ਜੀ ਦੇ ਨਾ ਚੋਲੇ ਨੂੰ ਲੇਹਾ ਲਾ ਗਿਆ, ਪੱਖੜਾ ਕੰਡਿਆਂ ਵਾਲਾ, ਹਜ਼ੂਰ ਨੇ ਉੱਥੇ ਚੋਲਾ ਲਾਤਾ। ਬਾਬਾ ਜੀ ਪਹਿਲਾਂ ਚਲੇ ਗਏ ਕਿਰਿਆ ਸੋਧਣ ਵਾਸਤੇ, ਇਹਨਾਂ ਨੇ ਬਸ ਬਾਬੇ ਦੀ ਬਾਬਾ ਜੀ ਦੇ ਕਲੀਏ ਚੋਲੇ ਨੂੰ ਸਾਫ਼ ਕੀਤਾ। ਬਾਬਾ ਜੀ ਕਹਿਣ ਲੱਗੇ ਵੀ ਰਸਤਾ ਬੜਾ ਖਰਾਬ ਹੈ, ਐਵਾਂ ਜੀ ਹਾਂ ਖਰਾਬ ਬੜਾ ਰਸਤਾ, ਪਰ ਬਾਬਾ ਜੀ ਸੇਵਾ ਨਹੀਂ ਸੀ ਦਿੰਦੇ ਕਿਸੇ ਨੂੰ, ਪਰ ਜੇ ਕੋਈ ਸੇਵਾ ਕਰ ਲੈਂਦਾ ਸੀ ਤਾਂ ਖਾਲੀ ਨਹੀਂ ਸੀ ਮੋੜਦੇ। ਇੰਨਾ ਹੀ ਕਿਹਾ ਵੀ ਰਸਤਾ ਬੜਾ ਖਰਾਬ ਹੈ,
तो साडा बाबा कहन लगा रतन सिंह ये कईयां मिल जान ना फिर ठीक है। तो पांच बंदे सीगे बदनी दे ते बाबा जी जो साड़ चले गए ज्यों लगे ना दिन छिपे लेहा वढ़न रास्ता रेता पासे करन पांच कु फुट का रास्ता बनाया रेता पासे कर करके कर करके रात दे 12 बजे ते बनाया 12 बजे बाबा ये चले गए सारे ते रात नू 12 बजे पौने 12 बजे बाबा जी जाते होंगे सी फेर दूजी फेर टहलन ते गैंस वाला होंगे सी गैंस वह पुन्या का चानण चानण भी सीगा ते बाबा जी यार बाबा जी जो गए बाबा जी कहिंदे यार तां कमाल करती किसी ने इउं कहण इउं वचन करिया ऐ करते जो बाबा जी कहन लगे बड़ा रास्ता बनाया कुमार करती बाबा जी उधरों तुरे आउंदे आ पर बदनी का कोई नहीं है सारे थक थक के पै गए रतन सिंह यार कमाल ही करती किने सेवा की पता लो वेखो कहन लगे जी तुहाडे नानके तो संगत आई भी है भी उन्होंने सानू कहा सी कईयां लियाओ ते मैं कईयां लिया के दित्तियां सी ते बदली दी संगत ने सेवा की है। बाबा जी कहिंदे उन्होंने बौरी का रास्ता नहीं बनाया उन्होंने तो आप दी सचखंड नूं छड़क कढ ली है इउं वचन कर पर वर देण वाला भी कोई होवे वेखो इउं वचन करिया किन्ना सोहणा मैं बाबा जी कहिंदे बौरी का रास्ता नहीं बनाया उन्होंने भाई उन्होंने तो आप दी सचखंड नूं छड़क सीधी कढ ली है इउं वचन बहुत आ साध संगत पर आप करते नहीं सेवा ये कई प्रेमिया क्या भी सेवा तो आओ जी बाहर जाना जी 2 दिन आ गए जी 1 दिन आ गए जी ना आए जी चलाकी की जी जिमें दवा ला चाह चाहिए अपनी संगत को सारी भी कमाई वाले महापुरखा का बाबा जी की मेहर भी आंधी वचन है बाबा जी माड़ा जहा बोलते जिमें टैंक का बंब का धनूका पैंदा ऐ वचन का धनूका पैंदा बाबा जी का दरगाह दे विच मन्निया जांदा है उस महापुरखा दे वचन इस करके आपां नूं ना सेवा दे विच भाव घट है इधर इलाके नूं उधर ढैपी साहब होना भादों च बाबा जी की बरसी तो बाद बरसी मनाई वड्डे बाबिआं दी ते असीं जा रहे सीगे सिरवरा वल नूं ते बाबे बुरजी दा फोन आया ते वी जरनैल कोले भी झोने झाने बहुत आ भी रस्ता इनकी दुआन लगन जगह है नहीं गई भी लेट है झोने तो जगह है नहीं तो असं उ बूटा सिंह है होर प्रेमी ढैपी दे उन्होंने फोन करिया भी संगत लेके पिंड की तो मूहरे खतान खतून बहुत है भी लोड कर लैन सूए के बू मूहरे जगह बहुत है नहर से ते गुरमुखो इन्ना उन्होंने चा चढ़िया भी बाबा जी ने वचन करिया जो असीं पहले दुआन ते गए तो लिबड़े तिबड़े सारा कुछ सानू जान सर बाबा बुरज मैं कित्थे आ ढैबी नहीं संगत कहिंदे जी उह तां 3 दिन हो गए रात नूं भी लगे दिने भी लगे हुए आ सानू मजबूर हो गए उठ के उन्हां कोले जाणा पिया ते मूंह जो धन गल निकली उह लिबड़े पे हजे भी लगे हुए सीगे ऐसे कई प्रेमियों कह भी सूआ साफ कर लो हजे भी इदा ही किया 1200 की मिट्टी असं आपके को पाई सूए के उत्ते इतने हौड़ जानी आपां नूं वेखो किन्नी हत्थकाली गल है सीधी गल जानी इन्ना भी नहीं कर सकते अपने इलाके वह 2 प्रेमी कह लगे बाबा जी दुआना च रवेंगे सेवा करांगे अमृत भी छकांगे गरीबी बहुत है मैं बाग गुरला बना दिता कहिंदे कागज लाए जी 1.5 साल हो गए आए नहीं गए मैं चंगा तकड़ा होकर सेवा करा सारी सेवा की मगरों मग जाना कहिंदे जी थोड़ी आ गया भी गरीबी कढ दिओ परसों आया सी कहिंदे जी बाबा जी 2 भरावां का बीजा लग गया कोई मैद नहीं सी कहिंदे लगन प्रसाद लै गया तो मैं आख्या सी भी अमृत कहिंदे जी असीं अमृत तुहाडे वचन कहण दे नाल छक लिया सी
ते कहिंदे उद्दे ते साडे दिन फिरे आए आ इवें साध संगत आप सेवा भाव घट है इधर लोगों में जो नगर कीर्तन आ कई थाई उत्थे जो जाइदा तो रूड़िया उवें ही ना पराली भी नहीं सुट सकते जानी जितने सुख संसार के सब सेवा के बीच उत्तम पद भी पा गए सेवा करके नीच जिन्हें भी कोई बचन ना हफ्ते मिले है सारे सेवा दे नाल ही मिले है इस करके अपना भागा के नाल समा बनिया तो बेअंती मिसाला न सेवा दिया ते बाबा जी साड़े ने मत्था टेकया बाबा नंद सिंह मर बारह बंदे से ते बाबा जी कहिंदे भी किवें आए जी कहिंदे पूर्णमाशी ते आए हां बाबा जी कहण लगे थोड़े जो कोई जबांदरू सिख हैगा एवं आख्या कहण लगे जी सानू तो समझ नहीं आउंदी बाबा जी कहिंदे बदणे जीने माता दा दुध चुंगिया शराब नहीं पीती वो जबांदरू सिख आ जन्म लैण साहब दुध मिलिया तो सारी उम्र दुध ही वरत्या प्रशादा बह शुरू रहा वो जमांदरू सिख है जिहड़ा शराबा पीतियां भुक्कियां डोडे पीड़े वो पूर्ण सिख नहीं जमांदरू नहीं है वो सीधा नहीं जाऊगा धर्मराज कोल दी जाऊगा। तीन बंदे निकले बारह बंदे चो कोई कह जी मैं फौजी हाँ जी बरांडी पी बैठा कोई कह जी सहुरी मेरा रिश्तेदार पींदा सी उन्हें घुट पिया थी कोई कुछ करे ते बाबा जी कहने लगे भी किवें आए कहिंदे जी कोई सेवा दसो की करिए बाबा जी कहिंदे सेवा तो गुरसिखां नूं मिलदी है अमृत छकिया कहिंदे नहीं बाबा जी कहिंदे चंगा हुण अमृत तैयार होने दे अमृत छकण दा सेवा देवांगे नहीं सेवा नहीं तुहानूं कोई देनी समा बड़ा चंगा भै करदा सिगला सारा ने मत्था टेकता कहते बाबा जी हुणे ही छका दिओ किड्डा भै भावना हुणे ही छका दिओ बाबा जी कहते ठीक है फिर कल सुबह अमर छकावे बाबा जी कहते उत्थे असीं जदों अंदर आउने आ कौंकियां वाले लंघ दियां माइयां मूहरे खड़ जांदियां भोरे दरबार च बाबा जी कहते उत्थे कंध कढ दिओ सत वचन आख्या कह तो दिता विच बंदे अजी होंदे आ लीड़े नहीं है कुछ मिस्त्री सी एक दो कहते ना रोड़े आ ना इटा ना तेसिया ना करंडिया कंध कहदे ना कढ़ दिए साढ़े बाबा जी कह बैठे कहते जी पूर्ण पूर्णमाशी का बाद अमृत छक परसों आव बाबा जी कहते परसों तो कलजग का ना है नहीं नहीं कलजग ने तुम आउ नहीं देना कंध कढ़ो जी तेसिया बाबा जी कहते क्या सोने हाथ है इन्हों करंडियां बना दो थोड़े खदर के झग्गे पाए नीवी नेवे बाबा जी कहते बाण चो रोड़े चुग रहे इन्होंने कड़ाइए बना लो एवं आख्या झोलियां च गारा पा लो जिते सरोवर ना उ छप्पड़ हों और गारा पा लो झोलियों च आए पूर्णमाशी के नहा धो के परचा पाता तो कंध कढ़ी सास सुनत जे कंध कढ़ी तो बाबा जी गरीब माज रह रस का पाठ तो कहन लग जाते बेनती करती जी कंध कढ़ती अच्छा कढ़ती जी कढ़ती बाबा जी कहते चलो वेखीए बाबा जी माड़ा माड़ा सफा जंग मारन बाबा जी कहते एक कंध कंबदी है साढ़े बाबा जी कहते जी न्यों कच्ची है कि गिली ज्यादा है न्यों पक्या इटा होंगे ना चार घर के फेर नहीं कंबदी बाबा जी कहते पक्की इट किवें बनती है वह कह लगे जी वो पहला मिट्टी गुन्नी पैंदी है फिर सांचे च पाउणी पैंदी है फिर सुकाउणी पैंदी है फिर जी वह पट्ठे च पाउणी पैंदी है फिर वह मचदी है फिर उस पानी मचदा फिर वह इट बन जाती पक्की बन जाती है बाबा जी कहते सिख किवें पक्का बनता बाबा जी कहते सिख भी पहला मिट्टी वगू गुन्या जाता फिर सांचे च पैंदा है फिर अग च पैंदा बाबा जी कहते सिख भी पक्का ता ही बनता जिवें इट इट पकदी आ तुसी कहने कंध कंबदी है कच्ची है सिख किवें कंबणों हटूगा जिन्ने चिर महापुरखां दे सांचे विच नहीं पैंदा सिख ने कंबणों नहीं हटना
इत्थे वचन करता बाबा जी ने, कंधा गेड़ा दिता, कंध नरोई बनाती। लै भी बाबा जी कहते रतन सिंह यार वचन मन लिया, अपनी कंधा कढ़तियां इन्होंने। तो बाबा जी कहते आपां इन्होंने इस कंधा वाले किले बनाने पैने, किले जिहड़े 68 हुण बनदे आ। हुण तीजी पीढ़ी की गल है, सेवा साढ़े बाबे ने की, मार मारी सेवा वो होंदी है। सेवा कहते की कमाई की बाबे ने, पुत पुत दे काम आई, वो कमाई होंदी है। लै भी रतन सिंह इन्होंने तो अपन कच्चियां कंधा कढ़िया, पर वेला हालत झगे लिबड़े पे है, हत्थां ते पट्टियां करनियां पईआं, घस गए हत्थ। हाँ पग्गां दीआं पट्टियां बन्नियां सी हत्थां ते, ते गोड्यां कोलों पजामे सारे पाट गए सी, ते वधिया नहा धो के आए सी घरों, होर ही बन गए। बाबा जी कहिंदे नहीं नहीं, बाबा जी कहिंदे उह कपड़े नहीं वेंदा, उहदा अंदरों मन वेंदा वी सेवा किन्नी करदा, मन दा गाहक है। इउं मतलब बाबा जी कहिंदे चंगा तुसीं इत्थे कंध नहीं कढ़ी, तुहाडी दरगाह विच कंध हरी हो गई। यानी सेवा नूं भाव नूं मनना चाहिए बहुत। ते वचन है भी ड्यूटी है दास दी भी गुरु ग्रंथ साहिब नूं मनाओ, दूसरा भी अमृत छकाओ, तीसरा अमृत वेले ठा के नितनेम कराओ। जिहड़ा तुहाडा तीन वचन मन्नेगा भी उहदी जिम्मेवारी साडी है, उहदियां अरदासां असीं दरगाह च पूरियां करांगे। तो बेनती है भी दवान तो लगे है, तुसीं सेवा कर रहे हैं, तन मन धन दे नाल आउंदे आ, बहुत चा है, पर वचन है भी अमृत जरूर छको। कल 9 बजे छकाउणा, तो थोड़ी लिस्ट अमृत कुल 20 बंदे ही आ, पर जिन्हां नहीं ना छको छको वचन मनो। तो बाबा जी ने झोलड़ी वचन किया सी अमृत छकण नूं, ते गुरमुखों कोई छकण उठिया ना। ज्ञानी जी ने बेनती की जी भुगतन वाली संगत है, बाबा जी कहते संगत सोतनी है तो सारे ठग है, जे मेरा वचन नहीं मानते तो मेरे ठगी करन आए, मेरे नितनेम च लैन आए है। मेरा जी करता अमृत छके इन्हों का नितनेम चले, इन्हों भुगतन की भी लोड़ ना पवे। इउं वचन करे इन्हों के घर घर ही चानण हो जूगा जे साडा वचन मनिया गया। इउं वचन करे इस करके गुरमुखो अमृत छको गुरु वाले बनो। गुरु जी कहते जिन सतगुर पुरख ना सेवियो, मन ने की वो विचार उनु मानस जून ना आख्यो। मेरे सिखो की क्यों पशु ढोर गवार। गुरु जी कहते जिन्हें सतगुर पुरख ना सेवियो, सेवा ना की गुरु वाला ना बने अमृत ना छके, सतगुर पुरख ना सेवियो, मन ने की वो विचार। हजूर कहते उन्होंने मानस जून ना आख्यो। गुरु जी कहते उन्होंने फलाना स्यों कह के ना बुलायो। की क्यों गुरु जी कहते पशु, पशु के नाल कहते ढोर, ढोर ते गवार। वो केड़ा पशु है? वो जिहड़ा बेकार पशु है। इस करके आपां नूं समां मिलिया है, सो जिन्ने तुसीं बैठ के हारी भरदे भागां वाले आ, इह जमात है गुरु नानक दी। ये तो सब ने बैठ के हारी भरनी, किसी भेंग मने उठना नहीं गा। लंगर बंद कर दियो, चाह बंद कर दियो, जेड़ा कोई भेंग उठ के जाऊगा उन्हें सज़ा मिलेगी। इतने सब ने बैठना, आपो अपनी ड्यूटी पूरी देनी। धारना दे नाल सारिया ने बोलिया करो, माइया भाई बीबिया, ये सच्चे पातशाह दरबार है। गुरु साहब आपां नूं बैठे नूं वेख रहे सारिया नूं भी जेड़ा कुछ आपां कर रहे हैं, सरती कर रहे हैं, की कर रहे हैं। मिल पीवो भाई अमृत नाम अनुदान है, मिल पीवो भाई अमृत नाम अनुदान है, मिल पीवो भाई अमृत नाम निदान है, मिल पीवो भाई अमृत नाम निदान है, पाई अमृत नाम निदान।
अमृत नाम निदान है, मिल पीवो पाई अमृत नाम निदान है, पीवो पाई अमृत नाम निदान है, मिल पीवो पाई अमृत नाम निदान है। बड़े भागाना ये वचन हो रहा धारना पढ़ रहे आप नहीं हूँ अमृत छक लो मेरे भाई गुरु महाराज फरमान करते हैं ये सच्चे पातशाह की बाणी का तुक का शब्द है सतगुर की गुरबाणी के वचन कोई मन घाट मैं वचन नहीं कर रहा है इस करके सतगुरु की जमात में जिन्ना चिर बैठा तो गुरु ग्रंथ साहब प्रकाश अपन दरगाह में हाजरियां लगन गए ये भी संगत ही बैठे भिंगम ना बैठन या सेवादार ना बैठन या पाठी ना बैठन या रागी ना बैठन सब नू बैठना चाहिए दरबार दो घड़िया का सतसंग करम वाले मिलता पर इस करके इत चल रही गुरबाणी की विचार ये सरवण भगती सरवण भगती है स्रोता भगती है स्रोता भगती जोड़ा स्रोता बन के बैठूगा वही सुनो जोड़ा स्रोता बन के बैठूगा उन्हें जी सुनना जोड़ा बैठू ही नहीं स्रोता बन उन्हें क्या सुनना वो नहीं सुन सकता इस करके अपन दरगाही समा मिलया है सकई बाबा ईश्वर सो मारे बैठे रहिंदे सी बाबा जी दे कोले ते कई कई मौके बाबा जी ने कहना मैं तो सेवा च नहीं पाया मैं तो अनपढ़ किसी ने कहना बाबा जी साढ़े आरती करो बाबा जी ने कहना मैं तो आरती आउंदी ही नहीं मैं तो बाबा जी के चरणों च बैठा रहा सेवा चो पाया कहना नहीं नहीं बाबा जी तो सब कुछ जानते आरती कर बाबा जी कहना मैं तो जट मैं तो आरता करके आऊँगा मैं नहीं आरती करनी वचन करना गोपाल तेरे आरता जो जन तुमरी भगत करन ते तिन के काज सवाजन मैं भगती ने वचन करके आऊँगा यूँ बाबा जी ने वचन करना इस करके अपन चाह चाहिए सब माई भाई गुर सिखा भी साल बाद प्रोग्राम आता कम सारे छड़े जान कोई हर्ज नहीं तीन चार दिन का कि गल अठ दिन का गुरु की मेहर का समा बनता है भागा का समा बनया है लोग लाहा लै रहे हैं गुरु महाराज का वचन है सच्चे पातशाह का भी जिहड़ी माया है दसवें पातशाह तो पहला मसंद लेके आते गुरु के सिख लेके आते पिंडां दे विचों वह बरसात माया लकोल ला गए अद्धी गुरु ने मत्था टेकनी तो देखण बीमार ढिले मठे दुखी रहन लग गए तो कलगीधर पातशाह ने मर्यादा बदलती ऊ मसंदा ने माता जी को शिकायत भी की असी गुरु रामदास पातशाह तो मसंद रहने हूँ साड़ी कदर नहीं है माता जी ने आख्या लाल जीओ बेचारे मसंद कहते साड़ी कदर नहीं है गुरु जी कहते कदर तो भगती करने वाले की है जो चोरिया करता वो कोई कदर नहीं होंगी माता जी कहते चोरी कहते हाँ चोरी करते सतगुरां ने एक चेतोदास मसंद सी मूहरे मुखी तो उन्होंने सोलह कलियां का चोला दिता हों जे मुखी होंगे से फरले वाला दस्तारा होंगे कई निंग सिंह ने बनया हों हूँ भी वह हरेक नहीं बन सकता कलगी अंगू हों हुण भी कई हों मुखिया के उन्होंने बड़ा मसंदा का मसंद कहते उन्होंने गुलाबा तो पंजाबा तो चेतोदास मसंद से गुरु जी के कोल रहते साध संगत एक ऐसा समा होया तो गुरु महाराज के कोल एक जलंधर का मिस्त्री चूड़ा लेके आया हजूर दे पाउण वास्ते पहला ये बनते ही चूड़े उहदे विच हीरे मोती जड़े हुए सी रात नूं नज़र आउंदा सी चानण हुंदा सी इन्नी गरीबी दा सी पुरख लीड़े सादे ते चेतोदास नूं कहण लगा भी मैं चूड़ा लेके आ सतगुरु कोल भेटा करना चेतोदास मसंद लुभाएवान हो गया वह कहण लगा किन्ना चिर बाद आया कहिंदा छे महीने बाद कहिंदे इत्थे मर्यादा सगराद नूं आए जांदा
ਅੱਠਵੇਂ ਦਿਨ ਆ ਜਾਂਦਾ, ਛੇ ਮਹੀਨੇ ਆਇਆ, ਗੁਰੂ ਜੀ ਤੈਨੂੰ ਸ਼ਰਾਪ ਦੇ ਦੇਣਗੇ, ਚੰਗਾ ਚਾਹੁੰਦਾ ਮੈਂ ਤੇਰੀ ਆਪੇ ਹਾਰੀ ਲਵਾ ਦੂੰਗਾ ਹਾਰੀ। ਉਹਨੇ ਪੈਸੇ ਇਕੱਠੇ ਇਕੱਠੇ ਕਰ ਕਰਕੇ ਨਾ ਘਰ ਦੀ ਰੋਟੀ ਪਾਣੀ ਤੇ ਭੁੱਖਾ ਰਹਿ ਕੇ 9 ਮਹੀਨਿਆਂ 'ਚ ਚੂੜਾ ਬਣਾਇਆ ਸੀ। ਉਹਦਾ ਦਿਲ ਟੁੱਟ ਗਿਆ ਵੀ ਮੈਂ ਤਾਂ ਪਾਪੀ ਹਾਂ, ਮਹੀਨੇ ਬਾਅਦ ਨਹੀਂ ਆਇਆ ਗਿਆ। ਅਤੇ ਉਹ ਬਾਹਰ ਬਹਿ ਜਾ ਕਿਤੇ ਅੰਦਰ ਵੜ ਨਾ ਦੇਣ। ਅਤੇ ਗੁਰੂ ਮਹਾਰਾਜ ਇੱਕ ਦਿਨ ਘੋੜੇ 'ਤੇ ਜਾ ਰਹੇ ਸੀ ਅਤੇ ਕਾਨਿਆਂ ਦੇ ਸਰਾਂ ਵਿੱਚੋਂ ਆਵਾਜ਼ ਆਉਂਦੀ ਸੀ ਰੋਣ ਦੀ, ਬੈਠਾ ਸੀ। ਸਤਿਗੁਰ ਕਹਿੰਦੇ ਪਤਾ ਲਓ ਕੌਣ ਰੋਂਦਾ। ਸੇਵਾਦਾਰ ਕਹਿੰਦੇ ਜੀ ਉਈ ਕੋਈ ਬਿਮਾਰ ਬਮੂਰ ਹੋਊਗਾ। ਅਤੇ ਸਤਿਗੁਰ ਆਪ ਘੋੜੇ 'ਤੇ ਗਏ, ਉਹਨੇ ਮੱਥਾ ਟੇਕਿਆ। ਗੁਰੂ ਜੀ ਕਹਿੰਦੇ ਕਿਉਂ ਭਾਈ, ਕੀ ਕਾਰਨ ਹੈ, ਕਿਉਂ ਰੋਂਦਾ? ਕਹਿਣ ਲੱਗੇ ਜੀ ਮੈਂ ਪਾਪੀ ਹਾਂ, ਮੈਂ ਬੜਾ ਪਾਪੀ ਹਾਂ, ਮੈਂ ਅੱਗੇ ਆਉਂਦਾ ਹੁੰਦਾ ਸੀ, ਹੁਣ ਵੀ ਆਉਂਦਾ, 6 ਮਹੀਨੇ ਆਉਂਦਾ, ਮਹੀਨੇ ਬਾਅਦ ਨਹੀਂ ਆ ਸਕਦਾ। ਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ, ਕਈ ਕਾਬਲ ਵੀ ਰਹਿੰਦੇ ਆ, ਕਈ ਕੰਧਾਰ ਵੀ ਰਹਿੰਦੇ ਆ, ਕਈ ਸਾਲ ਬਾਅਦ ਵੀ ਆਉਂਦੇ, ਕਈ 2 ਸਾਲੀ ਵੀ ਆਉਂਦੇ ਆ। ਗੁਰੂ ਜੀ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ ਉਹ ਤਾਂ ਮੇਰੇ ਕੋਲ ਰੋਜ਼ ਆਉਂਦਾ। ਬਹੁਤ ਸੋਹਣੇ ਬਚਨ ਹੈ, ਜਿਹੜਾ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਗੁਰੂ ਜੀ ਕਹਿੰਦੇ ਤਾਂ ਮੈਨੂੰ ਰੋਜ਼ ਮਿਲਦਾ। ਤੂੰ ਨਿਤਨੇਮ ਕਰਦਾ? ਕਹਿੰਦੇ ਜੀ ਕਰਦਾ। ਗੁਰੂ ਜੀ ਕਹਿੰਦੇ ਸੰਬੰਧ ਨਹੀਂ ਕੱਢਦਾ? ਉਹ ਕਹਿੰਦੇ ਕੱਢਦਾ। ਗੁਰੂ ਜੀ ਕਹਿੰਦੇ ਕਿੱਥੇ ਦਿੰਦਾ? ਕਹਿੰਦਾ ਜੀ ਤੁਹਾਡੇ ਚੇਤੋਦਾਸ ਗੁਲਾਬੇ ਨੂੰ ਫੜਾਇਆ ਮਸੰਦ ਨੂੰ। ਕੀ ਆ? ਕਹਿੰਦੇ ਜੀ ਚੂੜਾ। ਸਤਿਗੁਰ ਮੁੜਿਆ ਇਹ ਦੀਵਾਨ 'ਚ ਆ ਗਏ। ਸਤਿਗੁਰ ਨੇ ਚੇਤੋਦਾਸ ਵੀ ਇਹ ਚੂੜਾ ਕਹਿੰਦਾ ਵੀ ਇਹਦੇ ਕੋਲ ਆ। ਕਹਿਣ ਲੱਗਾ ਪਾਤਸ਼ਾਹ ਇਹਦੀ ਹਾਲਤ ਤਾਂ ਵੇਖੋ, ਐਵੇਂ ਕਈ ਨਾ ਆਣ ਕੇ ਤੁਹਾਡੇ ਕੋਲ ਐਵੇਂ ਹੀ ਕਹਿਣਗੇ ਮੈਂ ਇੰਨੀ ਸੇਵਾ ਕਰੀ ਹੈ, ਕੁਛ ਨਹੀਂ ਕਰਾਇਆ, ਨਹੀਂ ਐਵੇਂ ਝੂਠ ਮਾਰਦਾ। ਹੁਣ ਜਿਹੜਾ ਸੱਚਾ ਸਿੱਖ ਹੈ ਉਹ ਕਹਿੰਦਾ ਸੱਚੇ ਪਾਤਸ਼ਾਹ ਤੁਹਾਨੂੰ ਪਿੰਡਾਂ 'ਚ ਸੱਚੇ ਪਾਤਸ਼ਾਹ ਕਹਿੰਦੇ, ਤਖਤ 'ਤੇ ਬੈਠੇ ਹੈ, ਫਰਲੇ ਵਾਲਾ ਦਸਤਾਰਾ ਇੱਥੇ ਵੀ ਹੈ ਹੁੰਦਾ। ਅਤੇ ਸਤਿਗੁਰਾਂ ਦੇ ਉਦੋਂ ਥੋੜ੍ਹਾ ਥੋੜ੍ਹਾ ਦਾੜਾ ਸੀ, ਮੁੱਛ ਫੁੱਟਦੀ ਸੀ, ਜਦੋਂ ਦਾ ਜ਼ਿਕਰ ਹੈ ਉਹ 6ਵੇਂ ਪਾਤਸ਼ਾਹ ਤੋਂ ਮਸੰਦ ਸੀਗਾ ਉਹ ਪੁਰਾਣਾ। ਉਹਨੇ ਆਖਿਆ ਵੀ ਸਾਡਾ ਹੀ ਗੁਰੂ ਬਣਾਇਆ ਵਾ ਏ, ਸਾਡਾ ਹੀ। ਸਤਿਗੁਰ ਕਹਿਣ ਲੱਗੇ ਨਹੀਂ ਚੇਤੋਦਾਸ, ਮੈਂ ਤਾਂ ਮੋਹਦੀਆਂ ਤੰਦੀਆਂ ਤੋੜੀ ਬੈਠਾ, ਤੂੰ ਕਿਹੜਾ ਮੇਰੀ ਨਿਗਾਹ ਦੇ ਥੱਲੇ ਲਿਆ ਦੇ, ਜੇ ਤੈਨੂੰ ਲੋੜ ਆ ਹੁਣੇ ਹੀ ਦੇ ਦਿਆਂਗੇ। ਚੇਤੋਦਾਸ ਕਹਿੰਦਾ ਜੀ ਇਹਨਾਂ ਨੂੰ ਤਾਂ ਤੁਸੀਂ ਅੱਜ ਆਏ ਆ, ਇਹਨਾਂ ਨੂੰ ਸਿੱਖ ਬਣਾਉਣੇ, ਸਾਨੂੰ ਚੋਰ ਬਣਾਉਣੇ ਆ। ਗੁਰੂ ਜੀ ਕਹਿੰਦੇ ਮੈਂ ਤਾਂ ਤੈਨੂੰ ਕਿਹਾ ਵੀ ਨਹੀਂ ਚੋਰ, ਤੂੰ ਆਪ ਹੀ ਬਣਦਾ। ਇਉਂ ਵਚਨ ਕਰਿਆ। ਉਹ ਕਹੇ ਸੱਚੇ ਪਾਤਸ਼ਾਹ ਤੁਹਾਡਾ ਸੱਚੇ ਪਾਤਸ਼ਾਹ ਦਰਬਾਰ ਹੈ, ਮੈਨੂੰ ਤਾਂ ਧਰਤੀ ਵੇਲ ਨਹੀਂ ਪੈਂਦੀ ਵੀ ਤੁਹਾਡਾ ਸਿੱਖ ਝੂਠ ਮਾਰੀ ਜਾਂਦਾ, ਇਹ ਕੀ ਹਾਲ ਹੋਵੇਗਾ? ਉਹ ਸਾਧ ਸੰਗਤ ਸਤਿਗੁਰ ਕਹਿੰਦੇ ਚੇਤੋਦਾਸ ਵੀ ਇਹ ਸਿੱਖ ਕੀ ਕਹਿ ਰਿਹਾ, ਕਿੰਨੀ ਸੰਗਤ ਬੈਠੀ ਹੈ ਹਜ਼ਾਰਾਂ, ਤੂੰ ਸਾਡਾ ਵਚਨ ਮੰਨ ਵੀ ਚੂੜਾ ਤੈਨੂੰ ਦੇ ਦਿਆਂਗੇ। ਕਹਿਣ ਲੱਗਾ ਜੀ ਮੇਰੇ ਕੋਲ ਚੂੜਾ ਨਹੀਂ ਹੈ, ਮੈਂ ਨਹੀਂ ਲਿਆ ਚੂੜਾ, ਮੈਂ ਕੀ ਕਰਨਾ? ਸਤਿਗੁਰ ਕਹਿੰਦੇ ਸੱਚੇ ਪਾਤਸ਼ਾਹ ਤੂੰ ਐਂ ਕਰ, ਸਿੱਖ ਨੂੰ ਵਿਸ਼ਵਾਸ ਆ ਜੇ, ਤੂੰ ਬਾਬੇ ਨਾਨਕ ਦੇ ਚਰਨਾਂ ਦੀ ਸਹੁੰ ਖਾ ਕੇ ਕਹਿ ਦੇ ਵੀ ਮੇਰੇ ਕੋਲ ਚੂੜਾ ਹੈ ਨਹੀਂ। ਭਰੇ ਦੁਆਇਆਂ 'ਚ ਸਭ ਤੋਂ ਵੱਡਾ ਮਸੰਦ, ਉਹ ਕਹਿਣ ਲੱਗਾ ਜੀ ਮੈਨੂੰ ਗੁਰੂ ਨਾਨਕ ਤੋਂ 9ਵੇਂ ਪਾਤਸ਼ਾਹ ਦੇ ਚਰਨਾਂ ਤੱਕ ਸਹੁੰ ਮੇਰੇ ਕੋਲ ਚੂੜਾ ਹੈ। ਇਉਂ ਹੈ ਤੂੰ ਗੁਰੂ ਜੀ ਕਹਿੰਦੇ ਚੰਗਾ, ਤੂੰ ਸਾਨੂੰ ਨਹੀਂ ਮੰਨਦਾ, ਸਾਡੇ ਚਰਨਾਂ ਦਾ ਨਹੀਂ ਕਿਹਾ, ਸਾਨੂੰ ਮੰਨਦਾ ਨਹੀਂ। ਵੇਖੋ ਕਈਆਂ ਦੀ ਸ਼ਰਧਾ ਨਹੀਂ ਹੁੰਦੀ, ਰਹਿੰਦੇ ਕੋਲ ਹੈ। ਕਹਿ ਉਹ ਕਹਿੰਦੇ ਇਹ ਕਿਹੜੀ ਗੱਲ, ਮੈਂ ਤਾਂ ਤੁਹਾਡੇ ਚਰਨਾਂ ਦੀ ਸਹੁੰ ਵੀ ਖਾ ਲੈਂਦਾ। ਗੁਰੂ ਜੀ ਕਹਿੰਦੇ ਉਰੇ ਹੋ ਕੇ ਖਾ। ਜਦੋਂ ਉਰੇ ਹੋ ਕੇ ਗੁਰੂ ਜੀ ਕਹਿੰਦੇ ਫੜ ਚਰਨ, ਕੰਬਣ ਲੱਗ ਗਿਆ। ਹਜ਼ੂਰ ਕੋਲ ਤੀਰ ਸੀ, ਹਜ਼ੂਰ ਨੇ ਉਹਦੇ ਫਰਲੇ ਵਿੱਚ ਤੀਰ ਮਾਰਿਆ ਅਤੇ ਥੱਲੇ ਡਿੱਗਿਆ, ਫਰਨੇ ਵਿੱਚ ਫਸਾਇਆ ਵਾ ਸੀ ਸਿਰ ਦੇ ਵਿੱਚ ਚੂੜਾ, ਅਤੇ ਥੱਲੇ ਡਿੱਗਿਆ। ਗੁਰੂ ਜੀ ਕਹਿੰਦੇ ਆਨੰਦ ਚੰਦ ਹਜ਼ੂਰੀਏ ਹੁੰਦੇ ਸੀ, ਭਾਈ ਦਿਆਸ ਮਗਰੋਂ ਆਏ ਆ ਡਰੋਲੀ ਵਾਲੇ। ਗੁਰੂ ਜੀ ਕਹਿੰਦੇ ਪਕੜ ਦਿਓ ਇਹਨੂੰ। ਗੁਰੂ ਜੀ ਲੰਗਰ 'ਚ ਲੈ ਕੇ ਗੁਰੂ ਜੀ ਕਹਿੰਦੇ ਤੇਲ ਤੱਤਾ ਕਰੋ, ਤੱਤਾ ਕਰਕੇ ਗੁਰੂ ਜੀ ਕੋਲੇ ਖੜ ਕੇ ਦੋਨਾਂ ਨੇ ਲੱਤਾਂ ਫੜੀਆਂ, ਦੋਨਾਂ ਨੇ ਬਾਹਾਂ ਫੜੀਆਂ, ਵਿੱਚ ਸਿੱਟਿਆ
ਤੇ ਗੁਰੂ ਜੀ ਨੇ ਉਹਦੇ ਇੱਕ ਸਲੋਕ ਉਚਾਰਨ ਕੀਤਾ। ਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਜਿਹੜਾ ਕਰੂ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਨ ਕੀ ਪ੍ਰਤੀਤ। ਜਬ ਲਗ ਪੰਥ ਰਹੇ ਨਿਆਰਾ, ਤਬ ਲਗ ਤੇਜ ਦਿਉਂ ਮੈਂ ਸਾਰਾ। ਗੁਰੂ ਜੀ ਕਹਿੰਦੇ ਅੱਜ ਤੋਂ ਬਾਅਦ ਮੇਰੇ ਚੋਲਾ ਪਾ ਕੇ ਕਸ਼ਹਿਰਾ ਪਾ ਕੇ ਪਿੰਡਾਂ 'ਚ ਮੰਗਣ ਨਹੀਂ ਜਾਣਗੇ। ਜਿਹੜੇ ਮੇਰੇ ਪੱਕੇ ਸਿੱਖ ਹੋਣਗੇ, ਹਜ਼ੂਰ ਕਹਿੰਦੇ ਉਹ ਆਪਦੇ ਆਪ ਦਸਵੰਧ ਲੈ ਕੇ ਇੱਥੇ ਪਹੁੰਚਣਗੇ ਗੁਰੂ ਘਰਾਂ ਵਿੱਚ, ਆਪ ਦੀ ਸੇਵਾ ਆਪ ਹਾਰੀ ਲਵਾਉਣਗੇ। ਅਤੇ ਜਿਹੜਾ ਸੇਵਾ ਲਵਾਵੇਗਾ, ਹਾਰੀ ਲਵਾਵੇਗਾ, ਅੰਬਰ ਛਕੇਗਾ, ਗੁਰੂ ਵਾਲਾ ਬਣੇਗਾ, ਮਹੀਨੇ ਦਾ ਦਸਵੰਧ ਕੱਢੇਗਾ, ਗੁਰੂ ਜੀ ਕਹਿੰਦੇ 10 ਗੁਣਾ ਇੱਥੇ ਅਤੇ 70 ਗੁਣਾ ਦਰਗਾਹ 'ਚ ਮੈਂ ਉਹਨੂੰ ਦੇਵਾਂਗਾ। ਇਹ ਲਿਖਿਆ ਹੋਇਆ ਰਹਿਤਨਾਮੇ ਦੇ ਵਿੱਚ ਨਾ ਗੁਰੂ ਮਹਾਰਾਜ ਦੇ। ਅਤੇ ਗੁਰੂ ਜੀ ਕਹਿੰਦੇ ਜਦੋਂ ਮਾਇਆ ਦਸਵੰਧ ਵੱਲ ਲੱਗਣ ਲੱਗ ਗਈ ਅਤੇ ਨਿਤਨੇਮ ਮੇਰਾ ਸਿੱਖ ਕਰਨ ਲੱਗਿਆ, ਅਤੇ ਗੁਰੂ ਜੀ ਕਹਿੰਦੇ ਉਹ ਮੇਰਾ ਸਿੱਖ ਜਿਉਂਦਾ ਸੱਚਖੰਡ ਵਿੱਚ, ਮਰਿਆ ਸਿੱਧਾ ਜਾਵੇਗਾ। ਰਹਿਤਨਾਮੇ ਦੇ ਵਾਰ ਹੈ। ਪਰ ਇੱਕ ਸਿੱਖ ਨੇ ਉੱਠ ਕੇ ਆਖਿਆ ਜੀ ਮੈਂ ਦਾਨ ਕਰਨਾ ਚਾਹੁੰਦਾ 5000 ਦਾ। ਗੁਰੂ ਜੀ ਕਹਿੰਦੇ ਦਾਨ ਜੇ ਕਰਨਾ ਤਾਂ ਤੂੰ ਗੰਗਾ ਅਤੇ ਪੰਡਤਾਂ ਨੂੰ ਕਰ ਦੇ। ਕਹਿੰਦੇ ਤੁਹਾਨੂੰ ਦਾਨ ਕਰਨਾ? ਗੁਰੂ ਜੀ ਕਹਿੰਦੇ ਦਾਨ ਲੱਗਦਾ ਪੁਰੋਹਿਤ ਨੂੰ, ਬਾਹਮਣ ਨੂੰ, ਦਾਨ ਲੱਗਦਾ ਮਰਾਸੀ ਨੂੰ, ਅਤੇ ਜਾਂ ਬਿਮਾਰ ਗਰੀਬ ਬੰਦੇ ਨੂੰ, ਭੁੱਖੇ ਨੰਗੇ ਨੂੰ। ਗੁਰੂ ਜੀ ਕਹਿੰਦੇ ਮੈਂ ਤਾਂ ਨਾ ਬਾਹਮਣ ਹੈ, ਨਾ ਗਰੀਬ ਹੈ, ਮੈਂ ਤਾਂ ਰਾਜਾ ਯੋਗੀ ਹਾਂ। ਗੁਰੂ ਜੀ ਕਹਿੰਦੇ ਅੱਜ ਤੋਂ ਮੇਰੇ ਸਿੱਖ ਬਦਲ ਦੇਣ। ਇਹ ਸਤਿਯੁਗ ਦੁਆਪਰ ਤ੍ਰੇਤਰ ਦੀ ਮਰਿਆਦਾ ਵੀ ਦਾਨ ਕਰਨਾ ਆ। ਹੁਣ ਗੁਰੂ ਜੀ ਕਹਿੰਦੇ ਇਉਂ ਕਹਿਣਾ ਮੈਂ ਤੇਰਾ ਸਿੱਖ ਹਾਂ, ਮੈਂ ਧਰਮ ਦੀ ਕਿਰਤ ਕਰਕੇ ਮੈਂ ਆਪਣੇ ਘਰ ਦੀ ਸੇਵਾ ਦਸਵੰਧ ਦੀ ਕਰਨੀ ਚਾਹੁੰਦਾ, ਦਾਨ ਨਹੀਂ ਕਹਿਣਾ। ਆਪਾਂ ਗੁਰੂ ਨੂੰ ਕਹਿਣਾ ਸੇਵਾ ਕਰਨ ਆਇਆ ਮੈਂ ਤੇਰੇ ਘਰ ਦੀ, ਚਾਹੇ ਤਨ ਦੀ ਸੇਵਾ ਕਰ ਲਓ, ਚਾਹੇ ਮਨ ਦੀ ਕਰ ਲਓ, ਚਾਹੇ ਧਨ ਦੀ ਕਰ ਲਓ, ਦਾਨ ਨਹੀਂ ਅੱਜ ਤੋਂ ਮੁੜ ਕੇ ਗੁਰੂ ਜੀ ਕਹਿੰਦੇ ਕਹਿਣਾ। ਇਹ ਗੁਰੂ ਜੀ ਦੇ ਬਚਨ ਰਹਿਤਨਾਮੇ ਦੇ। ਅਤੇ ਇਸ ਕਰਕੇ ਮਰਿਆਦਾ ਤਾਂ ਦੱਸਣੀ ਪੈਂਦੀ ਹੈ ਵੀ ਕਈਆਂ ਨੂੰ ਇਸ ਮਰਿਆਦਾ ਦਾ ਪਤਾ ਨਹੀਂ ਹੈ। ਉਹ ਮਰਿਆਦਾ ਬਾਬਾ ਜੀ ਦੇ ਘਰ ਚੱਲਦੀ ਹੈ। ਬਾਬਾ ਜੀ ਕਹਿੰਦੇ ਸਿਰ ਪਿੰਡਾਂ ਦੇ ਵਿੱਚ ਕੋਈ ਸਾਡੇ ਨਾਂ 'ਤੇ ਮੰਗਦਾ ਫਿਰਦਾ ਉਹਨੂੰ ਲਿਆਓ ਸਾਡੇ ਕੋਲ ਪਕੜ ਕੇ, ਜਿਹੜਾ ਲਿਆਵੇਗਾ ਬਾਬਾ ਜੀ ਕਹਿੰਦੇ ਅਸੀਂ 1 ਸਾਲ ਦੇ ਆਪਦੇ ਪੁੰਨ ਦੇ ਦਿਆਂਗੇ ਉਹਨੂੰ ਜਿਹੜਾ ਲੈ ਕੇ ਆਵੇ। ਇੰਨੀ ਮਰਿਆਦਾ ਸਾਥ, ਜਿਹਨੇ ਸੇਵਾ ਕਰਨੀ ਨਾਲੇ ਦਰਸ਼ਨ ਕਰੇ, ਨਾਲੇ ਤਨ ਮਨ ਧਨ ਦੀ ਸੇਵਾ ਕਰੇ, ਨਾਲੇ ਜਾਂ ਮਾਲਾ ਲੈ ਕੇ ਜਾਵੇ, ਜਾਂ ਗੁਟਕਾ ਲੈ ਕੇ ਜਾਵੇ, ਜਾਂ ਮਹਾਂਪੁਰਖਾਂ ਦੀ ਰਸਨਾ ਦਾ ਵਚਨ ਲੈ ਕੇ ਜਾਵੇ। ਵੱਡੇ ਬਾਬਾ ਜੀ ਦੇ ਵਚਨ ਸੀ, ਜਦੋਂ ਸੇਵਾ ਕਰੂਗਾ ਨਾ ਉਹਨੂੰ ਮਾਲਾ ਦਿੱਤੀ ਜਾਊ ਜਾਂ ਗੁਟਕਾ ਦਿੱਤਾ ਜਾਊ, ਅਤੇ ਜਾਂ ਫਿਰ ਬਾਬਾ ਜੀ ਕਹਿੰਦੇ ਮਹਾਂਪੁਰਖ ਕਹਿਣਗੇ ਵੀ ਅੰਮ੍ਰਿਤ ਵੇਲੇ ਨਿਤਨੇਮ ਕਰ ਅੰਮ੍ਰਿਤ ਛਕ, ਉਹ ਕਰੂਗਾ ਦਾਨ, ਅਤੇ ਐਸ ਘਰੋਂ ਮਿਲੂਗਾ ਉਹਨੂੰ ਵਾਹਿਗੁਰੂ ਦਾ ਨਾਮ, ਅਤੇ ਘਰ ਬੈਠਿਆਂ ਸ੍ਰੀ ਅੰਮ੍ਰਿਤਸਰ ਦਾ ਇਸ਼ਨਾਨ। ਇਹ ਰਹਿਤਨਾਮ, ਇਹ ਵੀ ਵਚਨ ਹੈ ਸੱਚੇ ਪਾਤਸ਼ਾਹ ਜੀ। ਤੁਸੀਂ ਕੀਤਾ ਦਾਨ, ਅਤੇ ਫਿਰ ਇੱਥੋਂ ਕਿਹੜੇ ਮਿਲਿਆ ਵਾਹਿਗੁਰੂ ਦਾ ਨਾਮ, ਅਤੇ ਤੁਸੀਂ ਜਪਿਆ ਨਾਮ, ਅਤੇ ਘਰ ਬੈਠਿਆਂ ਸ੍ਰੀ ਅੰਮ੍ਰਿਤਸਰ ਦਾ ਇਸ਼ਨਾਨ ਦਾ ਫਲ ਮਿਲਦਾ। ਨਾਮ ਦਾਨ ਇਸ਼ਨਾਨ, ਇਹ ਮਰਿਆਦਾ ਕਾਲਜ ਦੇ ਜਵੰਤੀ ਪਾਤਸ਼ਾਹ ਨੇ। ਹੁਣ ਭਾਗਾਂ ਵਾਲੀਆਂ ਸੰਗਤਾਂ, ਸੇਵਕ ਜਨ ਕੀ ਸੇਵਾ ਮੰਗ ਹੈ, ਵਿਚਾਰਾਂ ਬਹੁਤ ਹੈ। ਅੱਜ ਸੰਗਤਾਂ ਬਹੁਤ ਜ਼ਿਆਦਾ, ਰੋਜ਼ ਹੀ ਸੰਗਤਾਂ ਦਾ ਹੜ੍ਹ ਹੀ ਆ ਜਾਂਦਾ। ਬਾਬਾ ਜੀ ਕਿਰਪਾ ਹੀ ਜ਼ਿਆਦੀ ਇਸ ਘਰ 'ਤੇ, ਆਪਣੇ ਘਰ 'ਤੇ 2-3 ਛੇਵਟਾਂ ਸੰਗਤ ਬਿਤਾਈ ਸੀ। ਅੱਜ ਮਾਲੇ ਦਸਵੀਂ ਸੀ, ਉੱਥੇ ਪਿਆਰੇ ਭਿੰਗਮ ਨਾਲ ਗੁਰਵਾਸ਼ੀ ਜੀ ਦੇ ਮਹਾਂਪੁਰਸ਼ਾਂ ਵਰਗੇ ਭਿੰਗਮ ਕਈ ਸਾਡੇ ਕੋਲ ਰਹਿੰਦੇ ਵਿੱਚ ਪਿਛਲੇ ਯੁੱਗਾਂ ਦੀ ਤਪੱਸਿਆ। ਉਹ ਫਿਰ ਨਾਲ ਜਾ ਕੇ ਐਨ ਇੱਕ ਸੂਦ ਪਾਸੇ ਨਹੀਂ, ਗੁਰੂ ਦੀ ਮਿਹਰ ਦਾ ਸਦਕਾ ਸਾਰੀ ਮਰਿਆਦਾ ਕਰਕੇ, ਅਤੇ 3:30 ਵਜੇ 'ਤੇ ਉਹਨਾਂ ਨੇ ਸੰਗਤ ਬਿਤਾਈ ਉੱਥੇ ਸਾਰੀ। ਮੈਂ ਕਿਹਾ ਸੰਗਤ ਦੀ ਸੁਣਿਓ, ਸਾਰ ਲਿਓ, ਇਕੱਲੇ ਇਕੱਲੇ ਦੀ ਸਾਰ ਹੈ। 10ਵੀਂ ਦਾ ਪ੍ਰੋਗਰਾਮ ਸੀ, ਬਹੁਤ ਵੱਡਾ। ਪਹਿਲਾਂ ਅਸੀਂ ਇੱਥੋਂ ਗਏ ਸੀਗੇ ਅਤੇ ਅਸੀਂ ਬਚਨ ਕਰੇ ਅਸੀਂ ਆਵਾਂਗੇ। ਕਹਿੰਦੇ ਬਾਬਾ ਜੀ ਅਸੀਂ ਪੋਤਰੇ ਲੱਡੂ ਵਰਤਾਉਂਦੇ ਹਾਂ। ਮੈਂ ਕਿਹਾ ਕਹਿੰਦੇ ਜ਼ਰੂਰ ਆਇਓ, ਮੈਂ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ। ਅਤੇ ਫਿਰ ਸੰਗਤ ਉੱਥੇ ਸੁਨੇਹਾ ਹੀ ਆ ਗਈ, ਕਹਿੰਦੇ ਬਾਬਾ ਜੀ ਅਸੀਂ ਇੱਥੇ ਆਏ ਹਾਂ, ਕੋਈ ਵਧਾਈਆਂ ਕੋਈ ਕੁਛ। ਮੈਂ ਵਧਾਈਆਂ ਤਾਂ ਗੁਰੂ ਨਾਨਕ ਨੂੰ ਦੇਖੋ, ਜਿਹਨੇ ਦਾਤ ਦਿੱਤੀ ਹੈ। ਆਪਾਂ ਤਾਂ ਹੱਥ ਜੋੜ ਕੇ ਮੂਹਰੇ ਖੜ੍ਹੇ, ਦਾਤ ਦਿਓ, ਇਹ ਤਾਂ ਜੋਤ ਉਹਦੀ ਆ।
ਉਹਦਾ ਤਨ ਮਨ ਧਨ ਸਰੀਰ ਹੈ, ਪੁੱਤਰ ਤਾਂ ਗੁਰੂ ਨਾਨਕ ਦਾ ਹੈ, ਮੇਰਾ ਤਾਂ ਕੁਛ ਨਹੀਂ ਹੈ। ਇਉਂ ਪ੍ਰਵਚਨ ਕੀਤੇ, ਉੱਥੇ ਸੰਗਤਾਂ ਨੇ ਤਿੰਨ ਚਾਰ ਵਾਰੀ ਭੁਗਤਾਈ ਸੰਗਤ। ਫਿਰ ਉਹ ਜਗ੍ਹਾ ਮੂਹਰੇ ਮਿਲ ਗਈ, ਚਾਰ ਕਿੱਲੇ ਖੂੰਜੇ ਅਤੇ ਸਰੋਵਰ ਦੇ ਨਾਲ, ਉਹਦਾ ਚੱਕ ਚੁੱਕ ਕੇ ਸੰਗਤਾਂ ਲੱਗ ਗਈਆਂ ਨੇ ਉਹ ਭਰਨ ਵਾਸਤੇ ਲੱਗੇ ਵੇ, ਹੁਣ ਵੀ ਲੱਗੇ। ਕਹਿੰਦੇ 12 ਵਜੇ 'ਤੇ ਲੱਗਾਂਗੇ ਰਾਤ ਨੂੰ ਕਈ ਪ੍ਰੇਮੀ। ਇੱਕ ਸ਼ੀਨੀਆਲ ਦਾ ਮੁੰਡਾ, ਉਹਦਾ ਭਰਾ ਕਮਲਾ ਸੀ, ਜਮੀ ਕਨੇਡਾ 'ਚ ਮੁੜਿਆ ਆਇਆ ਸੀ। ਸਾਡੇ ਕੋਲ 6 ਮਹੀਨੇ ਸੇਵਾ ਕੀਤੀ ਹੈ, ਡਾਕਟਰਾਂ ਜਵਾਬ ਦਿੱਤਾ ਵੀ ਤਾਂ ਹੀ ਰਹੂਗਾ, ਪਰ ਉਹ ਬਾਬਾ ਜੀ ਮੇਰੇ 6 ਮਹੀਨੇ ਸੇਵਾ ਕਰਕੇ ਹੁਣ ਕਨੇਡਾ 'ਚ ਹੀ ਹੈ। ਉਹਦਾ ਭਰਾ ਕਹਿੰਦੇ ਜੀ ਅਸੀਂ ਰਾਤ ਨੂੰ ਜੀ 1 ਵਜੇ 'ਤੇ ਲਾ ਦਾਂਗੇ ਸੇਵਾ। ਮੈਂ ਫਿਰ ਕਹਿੰਦੇ ਜੀ ਤੜਕੇ ਜਾਵਾਂਗੇ, ਮਨ ਹੀ ਤੇਰੀ ਗਾਇਆ ਹਾਰੀ ਲੱਗ ਜੂਗੀ, ਤੂੰ ਜਾਵਾਂਗੇ ਦੀ ਗੱਲ ਤਾਂ ਅਸੀਂ ਕਰਾਂਗੇ, ਪਰ ਤੂੰ ਲੱਗਿਆ ਰਹਿ। ਉਹ ਕਹਿੰਦੇ 7 ਵਚਨ, ਹੁਣ ਉਹ ਸੰਗਤ ਹਜੇ ਲੱਗੀ ਵੀ ਹੋਈ ਆ। ਅਤੇ ਕਹਿੰਦੇ ਬਾਬਾ ਜੀ ਜਿੰਨੇ ਚਿਰ ਤੁਸੀਂ ਆਓਗੇ, ਜਦੋਂ ਆਓਗੇ ਸਾਨੂੰ ਪ੍ਰਸ਼ਾਦ ਦਿਓ, ਅਸੀਂ ਉਦੋਂ ਹਟਾਂਗੇ। ਐਡੀ ਵੱਡੀ ਬਖਸ਼ਿਸ਼ ਹੈ, ਕਿੰਨੀ ਮਿਹਰ ਹੈ। ਇਵੇਂ ਆਪਾਂ ਨੂੰ ਸਮਾਂ ਮਿਲਿਆ ਦਰਗਾਹੀ ਅਤੇ ਕਰਮਾਂ ਦੇ ਨਾਲ ਮੇਰੇ ਅੰਤ ਮਸਾਲਾ ਹਨ। ਸਾਧੂ ਤਾਂ ਬਹੁਤ ਆ, ਪਰ ਇੰਨਾ ਇਤਿਹਾਸ ਸਾਖੀਆਂ ਕਿਸੇ ਮਹਾਂਪੁਰਖ ਦੀਆਂ ਹੈ ਨਹੀਂ। ਅਸੀਂ ਕਲਕੱਤੇ ਗਏ, ਉੱਥੇ ਬੂਟਾ ਸਿੰਘ ਨਾਂ ਦਾ ਇੱਕ ਬਜ਼ੁਰਗ ਮਿਲਿਆ, ਬਹੁਤ ਬਿਰਧ ਸੀ। ਅਤੇ ਉਹ ਕਹਿੰਦਾ ਜੀ ਮੇਰਾ ਬਾਬਾ ਜੀ ਦੀ ਕਿਰਪਾ ਨਾਲ ਜਨਮ ਹੋਇਆ, ਵੱਡੇ ਬਾਬਿਆਂ ਦੀ ਕਿਰਪਾ। ਕਹਿੰਦੇ ਸੀ ਇੱਥੇ ਬਾਬਾ ਨੰਦ ਸਿੰਘ ਮਹਾਰਾਜ ਆਏ ਸੀ, ਅਤੇ ਮੇਰੇ ਪਿਤਾ ਮੇਰੀ ਮਾਤਾ ਨੇ ਵਚਨ ਕੀਤਾ ਜੀ ਸਾਡੇ ਬੱਚਾ ਨਹੀਂ ਹੈ, 8 ਸਾਲ ਹੋ ਗਏ ਆ, ਬੱਚਾ ਹੋਇਆ ਨਹੀਂ। ਬਾਬਾ ਜੀ ਕਹਿਣ ਲੱਗੇ ਕਿੰਨਾ ਚਿਰ ਹੋ ਗਿਆ, ਕਹਿਣ ਲੱਗੇ ਜੀ 8-10 ਸਾਲ ਹੋ ਗਏ, ਬੱਚਾ ਹੋਇਆ ਨਹੀਂ। ਬਾਬਾ ਜੀ ਕਹਿੰਦੇ ਗੁਰਮੁਖਾ ਸਿਆਣਾ ਵਿਆਣਾ, ਜਿਹੜੀ 1 ਸਾਲ ਲੱਕੜ ਸੁੱਕ, 1 ਸਾਲ ਪੱਟ ਕੇ ਲੱਕੜ ਸੁੱਕ ਜੇ, ਉਹ ਮੁੜ ਕੇ ਹਰੀ ਹੋ ਸਕਦੀ ਹੈ। ਉਹ ਕਹਿੰਦਾ ਮੇਰੇ ਬਾਪੂ ਜੀ ਬਹੁਤ ਕਮਾਈ ਵਾਲੇ ਸੀ, ਉਹ ਕਹਿੰਦੇ ਜੀ 1 ਸਾਲ ਦਾ ਕਿਹੜੀ ਗੱਲ ਹੈ, ਪੂਰਨ ਮਹਾਂਪੁਰਖ ਵਚਨ ਕਰਦੇ ਵੇ ਲੱਕੜ ਤਾਂ 12 ਸਾਲ ਦੀ ਵੀ ਹਰੀ ਹੋ ਸਕਦੀ ਹੈ। ਬਾਬਾ ਜੀ ਹੱਸ ਕੇ ਕਹਿੰਦੇ ਵਾਹ ਵੇ ਵਾਹ, ਮਿੱਠੀਆਂ ਬੋਲਾਂ ਨਾ ਸਾਧੂ ਨੂੰ ਲੁੱਟ ਕੇ ਲੈ ਜਾਂਦੇ ਆ। ਇਉਂ ਵਚਨ ਕਰੇ, ਅੱਛਾ ਬਾਈ ਤੇਰੀ ਇੰਨੀ ਸਰਦਾ। ਬਾਬਾ ਜੀ ਕਹਿੰਦੇ ਸਾਡੀ ਡਿਊਟੀ ਆ ਅੰਮ੍ਰਿਤ ਛਕਾਉਣ ਦੀ, ਛਕਿਆ ਜੀ ਨਹੀਂ। ਬਾਬਾ ਜੀ ਕਹਿੰਦੇ ਕਿੰਨਾ ਘਾਟਾ ਖਾ ਗਿਆ ਤੂੰ, ਤੂੰ ਜੇ ਗੁਰੂ ਨੂੰ ਬਾਂਹ ਫੜਾਉਂਦਾ ਹੁਣ ਨੂੰ ਬੱਚਾ ਹੋ ਜਾਣਾ ਸੀ। ਉਹ ਕਹਿੰਦੇ ਜੀ ਕਰ ਦਿਓ ਕਿਰਪਾ, ਹੁਣ ਛਕ ਲੈਂਦੇ ਹਾਂ, ਵੇਖੋ ਕਿੰਨੀ ਵੱਡੀ ਬਖਸ਼ੀ ਹੈ। ਬਾਬਾ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਅੰਮ੍ਰਿਤ ਛਕਣਾ, ਮਹਾਂਪੁਰਖ ਦੀ ਸੰਗਤ ਕਰਨੀ ਅਤੇ ਨਿਤਨੇਮ ਨਹੀਂ ਛੱਡਣਾ। ਉਹ ਕਹੀ ਗਏ 7 ਵਚਨ 7 ਵਚਨ 7 ਵਚਨ 7 ਵਚਨ। ਬਾਬਾ ਜੀ ਕਹਿੰਦੇ ਕੋਈ ਨਹੀਂ, ਜੇ ਤੂੰ ਸਾਡਾ ਵਚਨ ਮੰਨੇਗਾ ਅਸੀਂ ਤੇਰੀ ਸਿਫਾਰਸ਼ ਦਰਗਾਹ ਵਿੱਚ ਲਾ ਦਿਆਂਗੇ, ਇਉਂ ਕਰਿਆ ਕਰੋ, ਇਉਂ ਵਚਨ ਮੰਨੋ। ਉਹੀ ਬਾਬਾ ਜੀ ਬੈਠੇ ਆਪਣੇ ਪਾਤਸ਼ਾਹ, ਉਹਨਾਂ ਨੇ ਜੀ ਵਚਨ ਮੰਨਿਆ। ਬਾਬਾ ਜੀ ਬਹੁਤ ਦਿਨ ਰਹੇ, ਸੇਵਾ ਪ੍ਰਸ਼ਾਦੇ ਦੀ ਕਰਦੇ ਰਹੇ, ਹੋਰ ਸਾਰਾ ਕਰਦੇ ਰਹੇ। ਰੇਲ ਗੱਡੀ 'ਚ ਬਾਬਾ ਜੀ ਬੈਠਣਾ ਸੀ, ਬਹਿ ਗਏ, ਉਹ ਅੱਖਾਂ ਭਰ ਕੇ ਕਹਿੰਦੇ ਬਾਬਾ ਜੀ ਮੇਹ ਕਰਿਓ, ਅੰਮ੍ਰਿਤ ਛਕ ਲਿਆ, ਨਿਤਨੇਮ ਕਰਾਂਗੇ, ਸਾਧੂਆਂ ਦੀ ਸੇਵਾ ਕਰਾਂਗੇ, ਦਸਵੰਧ ਕੱਢਾਂਗੇ, ਸੰਗਰਾਂਦ 'ਤੇ ਕੜਾਹ ਪ੍ਰਸ਼ਾਦ ਜਿਵੇਂ ਤੁਸੀਂ ਦੱਸਿਆ ਉਵੇਂ ਕਰਾਂਗੇ, ਮੇਹਰ ਕਰਿਓ। ਬਾਬਾ ਜੀ ਕਹਿੰਦੇ ਕੋਈ ਨਹੀਂ ਤੂੰ ਫਿਕਰ ਨਾ ਕਰ, ਜੇ ਤੂੰ ਸਾਡੇ ਬਚਨ ਮੰਨੇ ਆ। ਬਾਬਾ ਜੀ ਕਹਿੰਦੇ ਤੁਹਾਡੀ ਸਿਫਾਰਸ਼ ਲੱਗ ਗਈ ਹੈ, ਤੁਹਾਡੇ ਘਰ ਬੂਟਾ ਜ਼ਰੂਰ ਹੋਵੇਗਾ, ਤੁਹਾਡੇ ਕੋਲ ਬੂਟਾ ਜ਼ਰੂਰ ਲੱਗ ਜਾਵੇਗਾ। ਗੁਰਮੁਖੋ 1 ਸਾਲ ਬਾਅਦ ਉਹ ਕਹਿੰਦਾ ਮੇਰਾ ਜਨਮ ਹੋਇਆ 1 ਸਾਲ ਬਾਅਦ। ਕਹਿੰਦੇ ਫਿਰ ਬਾਬਾ ਜੀ 2 ਸਾਲ ਬਾਅਦ ਆਏ ਅਤੇ ਕਹਿੰਦੇ ਫਿਰ ਬੇਨਤੀ ਕੀਤੀ, ਬਾਬਾ ਜੀ ਤਾਂ ਨਾਂ ਨਹੀਂ ਲਿਖਾਇਆ ਕਿਸੇ ਤੋਂ, ਤੁਸੀਂ ਤਾਂ ਨਾਂ ਰੱਖੋ। ਬਾਬਾ ਜੀ ਕਹਿੰਦੇ ਕੀ ਗੱਲ ਭੁੱਲ ਗਏ, ਜਦੋਂ ਅਸੀਂ ਰੇਲ 'ਚ ਬੈਠੇ ਸੀ ਨਾਂ ਤਾਂ ਅਸੀਂ ਉਦੋਂ ਹੀ ਰੱਖਤਾ ਸੀ, 1 ਸਾਲ ਪਹਿਲਾਂ ਜਨਮ ਤੋਂ ਪਹਿਲਾਂ 1 ਸਾਲ ਪਹਿਲਾਂ ਹੀ ਨਾਂ ਰੱਖਤਾ ਸੀ, ਤੁਸੀਂ ਸਾਡੇ ਵਚਨ ਸਾਰੇ ਮੰਨ ਲਏ ਸੀ। ਕਹਿੰਦੇ ਜੀ 1 ਸਾਲ ਪਹਿਲਾਂ ਨਾਂ ਰੱਖਿਆ ਸੀ, ਸਾਨੂੰ ਤਾਂ ਯਾਦ ਨਹੀਂ। ਬਾਬਾ ਜੀ ਕਹਿੰਦੇ ਅਸੀਂ ਨਾਂ ਤੁਹਾਡਾ ਤੁਹਾਡੇ ਮੁੰਡੇ ਦਾ ਰੱਖਿਆ, ਤੁਹਾਨੂੰ ਯਾਦ ਨਹੀਂ। ਬਾਬਾ ਜੀ ਕਹਿੰਦੇ ਤੁਸੀਂ ਕਿਹਾ ਸੀ ਅੰਮ੍ਰਿਤ ਛਕ ਲਿਆ, ਨਿਤਨੇਮ ਕਰਾਂਗੇ, ਸਾਰੇ ਵਚਨ ਮੰਨਾਂਗੇ, ਅਸੀਂ ਕੀ ਕਿਹਾ ਸੀ, ਸਾਨੂੰ ਤਾਂ ਯਾਦ ਨਹੀਂ। ਬਾਬਾ ਜੀ ਕਹਿੰਦੇ ਅਸੀਂ ਤੁਹਾਨੂੰ ਕਿਹਾ ਤੁਹਾਡੇ ਘਰ ਬੂਟਾ ਜ਼ਰੂਰ ਲੱਗ ਜਾਵੇਗਾ। ਹਾਂ ਜੀ ਤਾਂ ਕਹੇ। ਬਾਬਾ ਜੀ ਕਹਿੰਦੇ ਫਿਰ ਰੱਖ ਲਓ ਬੂਟਾ, ਸੀ ਤਾਂ ਉਦੋਂ ਨਾਂ ਰੱਖ ਗਏ ਸੀਗੇ। ਉਹ ਕਹਿੰਦੇ ਮੇਰਾ ਨਾਂ ਬੂਟਾ ਸਿੰਘ ਹੈ ਸਾਹਿਬ, ਵੇਖੋ ਵਚਨ ਦੀ ਗੱਲ ਹੈ। ਬਾਬਾ ਜੀ ਕਹਿੰਦੇ ਜਦੋਂ ਤੁਸੀਂ ਅੰਮ੍ਰਿਤ ਛਕ ਲਿਆ ਅਸੀਂ ਉਦੋਂ ਹੀ ਵਚਨ ਕਰਤਾ ਸੀ ਤੁਹਾਡੇ ਘਰ ਬੂਟਾ ਲੱਗ ਜਾਵੇਗਾ।
ਗੁਰਮੁਖੋ ਗੁਰਮੁਖ ਦੇ ਸਿੱਖ ਦੇ ਢਹਿਣ ਵਿੱਚ ਡੇਰ, ਗੁਰੂ ਨਾਨਕ ਦੇ ਬਖਸ਼ਿਸ਼ ਕਰਨ ਵਿੱਚ ਖਾਲਸਾ ਜੀ ਕੋਈ ਵੀ ਡੇਰ ਨਹੀਂ। ਇਹ ਘਰ ਬਹੁਤ ਵੱਡਾ ਪਾਤਸ਼ਾਹ ਦਾ ਗੁਰੂ ਦੀ ਮਿਹਰ ਵਰਤਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਜਿਸ ਟਾਈਮ 'ਤੇ ਦਮਦਮਾ ਸਾਹਿਬ ਆਏ, ਸਾਰੇ ਜੰਗਾਂ ਤੋਂ ਬਾਅਦ, ਸਮਾਪਤੀ ਮੁਕਤਸਰ ਤੋਂ ਬਾਅਦ, ਸੱਚੇ ਪਾਤਸ਼ਾਹ ਇੱਥੇ ਆਣ ਕੇ ਭਾਈ ਡੱਲੇ ਕੋਲ ਹਜ਼ੂਰ ਆਏ। ਭਾਈ ਡੱਲੇ ਨੇ ਗੁਰਮੁਖ ਗੁਰੂ ਜੀ ਦਾ ਆਸਣ ਲਾਇਆ, ਕਨਾਤਾਂ ਤੰਬੂ ਲਾਏ ਅਤੇ ਸਤਿਗੁਰ ਆਸਣ 'ਤੇ ਬੈਠੇ। ਅਤੇ ਭਾਈ ਡੱਲੇ ਨੇ ਹਜ਼ੂਰ ਦੇ ਕੋਲ 125 ਦੀ ਰਸਤ ਲਿਆਂਦੀ, ਘਿਓ ਆਟਾ ਖੰਡ ਰਸਤ ਲਿਆਂਦੀ। ਰਸਤ ਲਿਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇੱਕ ਮਹੀਨਾ ਰਹੋ, 6 ਮਹੀਨੇ ਰਹੋ, ਸਾਲ ਰਹੋ, 2 ਸਾਲ ਰਹੋ, ਪਰ ਪੱਕੇ ਰਹੋ, ਮੇਰੇ ਖਜ਼ਾਨੇ ਵਿੱਚ 125 ਦੀ ਰਸਤ ਰੋਜ਼ ਆਇਆ ਕਰੂਗੀ। 125 ਦੀ ਰਸਤ ਰੋਜ਼ ਆਊ, ਘਿਓ ਖੰਡ ਅਤੇ ਆਟਾ ਕੜਾਹ ਪਰਛਾ। ਗੁਰੂ ਜੀ ਕਹਿੰਦੇ ਡੱਲਿਆ, ਰਸਤ ਤੇਰੀ ਮਨਜ਼ੂਰ ਤਾਂ ਕਰਾਂਗੇ ਜੇ ਤੂੰ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣੇਗਾ। ਇਉਂ ਆ ਗਿਆ। ਡੱਲੇ ਨੇ ਆਖਿਆ, ਜੀ ਮੈਂ ਉਂਜੀ ਸਿੱਖ ਹਾਂ ਤੁਹਾਡਾ, ਅੱਜ ਵੀ ਕਹੀ ਜਾਂਦੇ ਸੀ ਉਂਜੀ ਸਿੱਖ, ਉਈ ਸਿੱਖ ਹਾਂ। ਗੁਰੂ ਜੀ ਕਹਿੰਦੇ ਮੈਂ ਤੈਨੂੰ ਕਹਿੰਦਾ, ਮੈਂ ਮਰਿਆਦਾਵੰਤ ਹੀ ਖਾਲਸਾ ਪੰਜ ਪਿਆਰਿਆਂ ਤੋਂ ਅੰਮ੍ਰਿਤ ਛੱਕ ਕੇ ਫਿਰ ਮੇਰਾ ਸਿੱਖ ਅਖਵਾ ਸਕਦਾ। ਗੁਰੂ ਜੀ ਕਹਿੰਦੇ ਪਾਤਸ਼ਾਹ ਰਹਿਤ ਪਿਆਰੀ, ਗੁਰੂ ਜੀ ਕਹਿੰਦੇ ਸਿੱਖ ਪਿਆਰਾ ਨਾ ਹੈ, ਰਹਿਤ ਪਿਆਰੀ ਮੁੱਝ ਕੋ ਸਿੱਖ ਪਿਆਰਾ ਨਾ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿਬ ਮੈਂ ਉਸ ਘਾਚੇ ਰਹੂ। ਅੰਮ੍ਰਿਤ ਛੱਕਦਾ ਪਰ ਰਹਿਤ ਮਿਲਦੀ ਉਹਨੂੰ, ਜਿਸ ਕੋਲ ਰਹਿਤ ਉਹ ਮੇਰਾ ਸਿੱਖ ਆ। ਡੱਲਿਆ ਅੰਮ੍ਰਿਤ ਛਕਦਾ, ਡੱਲੇ ਨੇ ਆਖਿਆ, ਜੀ ਜਦੋਂ ਮਰਜ਼ੀ ਜਮਾ ਲਿਓ, ਤੁਸੀਂ ਕਾਂ ਦੇ ਹੱਥ ਸੁਨੇਹਾ ਦਿੰਦੇ, ਮੇਰਾ 700 ਫੌਜੀ ਹੈ, ਸੂਰਮਾ ਬੜਾ ਜੁਰਮਾਨਾ ਬਹਾਦਰ ਸ਼ੇਰ ਹੈ, ਅਤੇ ਕਦੇ ਚਮਕੌਰ ਗੜੀ ਮੈਨੂੰ ਪਤਾ ਲੱਗ ਜਾਂਦਾ, ਆਪ ਜੀ ਦੇ ਬੱਚੇ ਸ਼ਹੀਦ ਨਹੀਂ ਸੀ ਹੋਣ ਦਿੰਦਾ, ਫੜਾ ਜੀਆਂ ਮਾਰੇ। ਗੁਰੂ ਜੀ ਕਹਿੰਦੇ ਨਹੀਂ, ਡੱਲਿਆ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਵਾਲਾ ਕੌਣ ਜੰਮਿਆ। ਗੁਰੂ ਜੀ ਕਹਿੰਦੇ ਮੈਂ ਖੁਦ ਜਕਾਰੇ ਛੱਡ ਛੱਡ ਕੇ ਆਪ ਸ਼ਹੀਦ ਕਰਵਾਏ ਆ, ਦਸਤਾਰਾਂ ਬੰਨ ਕੇ, ਕਲਗੀਆਂ ਲਾ ਕੇ, ਥਾਪੜਾ ਦੇ ਕੇ, ਘੋੜੇ 'ਤੇ ਵਹਾ ਕੇ ਮੈਂ ਗੜੀ 'ਚੋਂ ਆਪ ਕੱਢਿਆ। ਕਿਤੇ ਦੁਨੀਆਂ 'ਤੇ ਮਿਸਾਲ ਨਹੀਂ ਮਿਲੇਗੀ। ਮੇਰੇ ਪੁੱਤਰਾਂ ਨੂੰ ਕੌਣ ਸ਼ਹੀਦ ਕਰਨ ਵਾਲਾ ਜੰਮਿਆ। ਗੁਰੂ ਜੀ ਕਹਿੰਦੇ ਮੈਂ ਜਦ ਸ਼ਹੀਦੀ ਹੋਈ ਜਕਾਰਾ ਛੱਡਿਆ, ਇਉਂ ਵਚਨ ਕਰਿਆ। ਗੁਰੂ ਜੀ ਕਹਿੰਦੇ ਡੱਲਿਆ, ਅੰਮ੍ਰਿਤ ਛਕੇ ਦੇ ਬਗੈਰ ਮੌਤ ਭੁੱਲਦੀ ਨਹੀਂ, ਮੌਤ ਯਾਦ ਰਹਿੰਦੀ ਹੈ। ਜਦੋਂ ਅੰਮ੍ਰਿਤ ਛਕ ਲੈਂਦਾ ਮੌਤ ਭੁੱਲ ਜਾਂਦੀ, ਵਾਹਿਗੁਰੂ ਯਾਦ ਆ ਜਾਂਦਾ ਉਹਦੇ, ਅਤੇ ਜਿਹਦੇ ਵਾਹਿਗੁਰੂ ਯਾਦ ਆ ਜਾਏ ਉਹਦੇ ਉਹਨੂੰ ਮੌਤ ਨਹੀਂ ਆਉਂਦੀ ਹੈ, ਉਹ ਸਿੱਧਾ ਸੱਚਖੰਡ ਨੂੰ ਜਾਂਦਾ ਹੈ। ਇਉਂ ਵਚਨ ਕਰਿਆ। ਅਤੇ ਸਾਧ ਸੰਗਤ ਡੱਲਾ ਕਹਿੰਦੇ, ਜੀ ਜਦੋਂ ਮਰਜ਼ੀ ਜਮਾ ਲਿਓ, ਮੈਂ ਤੁਹਾਡਾ ਪੱਕਾ ਸਿੱਖ ਹਾਂ। ਗੁਰੂ ਜੀ ਕਹਿੰਦੇ ਵਜੀਦਾ ਮਗਰ ਫਿਰਦਾ ਸਾਡੇ ਕੋਲ ਸਰਹੰਦ ਵਾਲਾ ਫੌਜ ਲੈ ਕੇ, ਵੀ ਕਦੋਂ। ਗੁਰੂ ਜੀ ਕਹਿੰਦੇ ਦੋ ਹੱਥ ਹੋ ਸਕਦੇ ਆ, ਜਰਵਾਣੇ ਮੁਸਲਮਾਨ ਹੈ, ਕੁੱਕੜ ਬੱਕੜੇ ਵੱਕਰੇ ਖਾਂਦੇ ਆ, ਮੜੇ ਨਰੋਏ ਆ, ਜੰਗ ਵਿੱਚ ਨੁੱਕਰਾਂ ਜੁੜੀਆਂ ਤੋਂ ਪਤਾ ਲੱਗਦਾ। ਡੱਲਿਆ ਅੰਮ੍ਰਿਤ ਛਕ ਲਾ, ਫਿਰ ਤੂੰ ਜੰਗ ਵਿੱਚ ਜੂਝੇਗਾ। ਡੱਲੇ ਨੇ ਆਖਿਆ, ਨਹੀਂ ਮਹਾਰਾਜ, ਜਦੋਂ ਮਰਜ਼ੀ ਚ ਮਾਰਿਓ। ਚੋਜੀ ਕਿਹਨੂੰ ਕਹਿੰਦੇ ਆ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਚੋਜ ਕਰਤਾ ਇੱਕ, ਜਲੰਧਰ ਦਾ ਇੱਕ ਲੁਹਾਰ ਰਫਲ ਲੈ ਕੇ ਉਦੋਂ ਹੀ ਆ ਗਿਆ। ਬੇਨਤੀ ਕੀਤੀ, ਤੁਛ ਜੀ ਸੇਵਾ ਪ੍ਰਵਾਨ ਕਰੋ, ਤੀਰ ਕਮਾਨ ਦੇ ਨਾਲ ਤਾਂ ਨੌਜਵਾਨ ਹੀ ਚਲਾ ਸਕਦਾ ਨਾ, ਇਹ ਤਾਂ ਸਾਦਾ ਬੰਦਾ ਬੈਠਾ ਵੀ ਘੋੜਾ ਨਾ ਪੱਕੇ ਜੰਗ ਕਰ ਸਕਦਾ। ਗੁਰੂ ਮਾਣੇ ਵੇਖ ਕੇ ਰਬਰ ਕਹਿੰਦੇ, ਮਿਸਤਰੀਆ ਰੇਗਮਾਲ ਤਾਂ ਬਹੁਤ ਮਾਰੇ, ਚੌਂਕਦੀ ਤਾਂ ਬਹੁਤ ਹੈ, ਡੱਲਾ ਕੋਲੇ ਖੜਾ ਬੋਲ ਬੈਠਾ।
ਡੱਲੇ ਨੇ ਆਖਿਆ ਜੀ ਹੁਣੇ ਪਰਖ ਕੇ ਵੇਖ ਲਓ, ਹੁਣੇ ਚਲਾ ਕੇ ਵੇਖ ਲਓ। ਸਤਿਗੁਰੂ ਸੱਚੇ ਪਾਤਸ਼ਾਹ ਰੌਂਦ ਪਾ ਲਿਆ ਵਿੱਚ, ਘੋੜੇ ਤੇ ਉਤਰ ਕੇ ਗੁਰੂ ਜੀ ਕਹਿੰਦੇ ਡੱਲਿਆ ਰਫਲ ਨੂੰ ਕਿੱਥੇ ਪਰਖੀਏ। ਡੱਲੇ ਨੇ ਕਿਹਾ ਹਜ਼ੂਰ ਉਹ ਕਾਂ ਬੈਠਾ ਕਿੱਕਰ ਤੇ ਕਾਂ ਦੇ ਠੋਕੋ। ਹਜ਼ੂਰ ਹੱਸ ਪਏ। ਹਜ਼ੂਰ ਕਹਿੰਦੇ ਜਿਹੜੀ ਵਜੀਦੇ ਦੀ ਫੌਜ ਆ ਕਾਮਾਂ ਘੁੱਗੀਆਂ ਗਟਾਰਾਂ ਦੀ ਨਹੀਂ ਹੈ, ਜੁਰਮਾਨੇ ਮੁਸਲਮਾਨ ਹੈ, ਫੌਜੀ ਹੈ, ਇੱਕ ਦੇ ਵਿੱਚ ਨਹੀਂ ਲੰਘ ਕੇ ਦੂਜੇ ਨੂੰ ਫੱਟੜ ਕਰੇ ਫਿਰ ਪਤਾ ਲੱਗਦਾ ਰਫਲ ਦਾ। ਡੱਲਿਆ ਤੂੰ ਮਾਣ ਕਰਦਾ ਸੀ ਮੈਨੂੰ ਸੁਨੇਹਾ ਦਿੰਦੇ ਮੈਂ ਗੜੀ ਚਮਕੌਰ ਪਹੁੰਚਦਾ, ਐ ਕਰ ਆਪਦੇ ਸਿੰਘ ਬਹਾਦਰ ਸੂਰਮਿਆਂ ਨੂੰ ਲਿਆ ਕੋਈ ਮੇਰੇ ਮੂਹਰੇ ਖੜਾ, ਮੈਂ ਗੋਲੀ ਚਲਾਵਾਂ ਉਹਦੇ ਛਾਤੀ ਵਿੱਚ ਨੰਗੇ ਉਹ ਭੁੰਜੇ ਡਿੱਗੇ, ਤੈਨੂੰ ਅੱਖਾਂ ਨਾਲ ਸੱਚਖੰਡ ਜਾਂਦਾ ਵਿਖਾ ਦੂੰਗਾ। ਲਿਆ ਡੱਲਿਆ, ਡੱਲਾ ਗਿਆ। ਡੱਲੇ ਨੇ ਆਖਿਆ ਕੋਈ ਭਾਈ ਆਓ, ਦਸਵੇਂ ਪਾਤਸ਼ਾਹ ਨੇ ਰਫਲ ਪਰਖਣੀ ਹੈ, ਛਾਤੀ 'ਚ ਗੋਲੀ ਖਾਣ ਵਾਲਾ ਹੈ, ਕੋਈ ਕਹੇ ਮੇਰਾ ਮੰਗਣਾ ਹੋਣਾ ਹੁਣ, ਕੋਈ ਕਹੇ ਮੇਰਾ ਵਿਆਹ ਹੋਣਾ, ਕੋਈ ਕਹੇ ਮੇਰੇ ਘਰ ਵਾਲੀ ਨੂੰ ਜਵਾਕ ਹੋਣਾ, ਕੋਈ ਕਹੇ ਪੱਪੂ ਛੋਟਾ ਚੱਕਣ ਵਾਲਾ ਨਹੀਂ, ਕੋਈ ਕਹੇ ਮੇਰੀ ਮਾਂ ਹੈ ਨਹੀਂ ਮੈਨੂੰ ਰੋਟੀ ਪਕਾਉਣੀ ਪੈਂਦੀ ਹੈ। ਸਭ ਨੇ ਬਹਾਨੇ ਲਾਤੇ ਅਤੇ ਸਭ ਨੇ ਜਵਾਬ ਦੇ ਦਿੱਤੇ। ਕਈ ਕਹਿੰਦੇ ਲਾ ਖੜ ਜਾਓ ਬੂਰੇ ਖਾ ਲਓ ਗੋਲੀ ਡਿੱਗ ਪਓ ਭੁੰਜੇ, ਕਿਵੇਂ ਸੱਚਖੰਡ ਜਾ ਉੜੂ, ਐ ਨਹੀਂ ਜਾਂਦਾ ਸੱਚਖੰਡ। ਸੱਚੇ ਪਾਤਸ਼ਾਹ ਕੋਲ ਡੱਲਾ ਆ ਗਿਆ। ਡੱਲੇ ਨੇ ਆਖਿਆ ਜੀ ਇਉਂ ਨਹੀਂ, ਜਦੋਂ ਰੜੇ ਮੈਦਾਨ ਦੇ ਵਿੱਚ ਪਤਾ ਲੱਗੂ ਸਿੰਘ, ਗੁਰੂ ਜੀ ਕਹਿੰਦੇ ਮੈਨੂੰ ਹੁਣ ਇਤਬਾਰ ਨਹੀਂ ਹੈ, ਨੁਗਰੇ ਦਾ ਦਰਸ਼ਨ ਕਰਨਾ ਪਾਪ, ਨੁਗਰੇ ਨਾਲ ਮੇਲ ਕਰਨਾ ਮਹਾਂਪਾਪ, ਨੁਗਰੇ ਕੋਲ ਲੈ ਕੇ ਖਾਣਾ ਮਹਾਂਅਪਰਾਧ। ਇਉਂ ਬਚਨ ਕਰੇ ਗੁਰੂ ਜੀ ਕਹਿੰਦੇ ਕੋਈ ਨਹੀਂ ਡੱਲਿਆ, ਜੇ ਉਹ ਨਹੀਂ ਮੰਨਦੇ ਤੇਰੇ ਫੌਜੀ ਤੂੰ ਹੋ ਸਾਹਮਣੇ। ਪੈ ਗਿਆ ਪਰਚਾ, ਅਰਦਾਸ ਕਰਿਆ ਕਰੋ। ਡੱਲਾ ਥਰਥਰਾ ਕੇ ਕੰਬਣ ਲੱਗਿਆ। ਡੱਲਾ ਕਹਿਣ ਲੱਗਾ ਜੀ ਜਵਾਕ ਛੋਟਾ 80 ਕਿੱਲਿਆਂ ਦਾ ਮਾਮਲਾ ਆਉਂਦਾ, 550 ਕਿੱਲਾ ਪੈਲੀ ਦਾ, ਰਾਜ ਭਾਗ ਫੌਜ ਵਾਗੀ ਹੋ ਜਾਵੇਗੀ। ਸਤਿਗੁਰ ਕਹਿੰਦੇ ਨਹੀਂ ਡੱਲਿਆ, ਹੋ ਅੱਗੇ ਲਿਆ ਰੱਬ ਪਰਖੀਏ। ਕਾਂਟਾ ਜਦੋਂ ਪਰਚਾ ਪੈਂਦਾ ਨਾ, ਮੱਥਾ ਟੇਕਣ ਵਾਲਾ ਵੀ ਉਲਟ ਗੱਲ 'ਚ ਹੋ ਜਾਂਦਾ, ਕਾਂਟਾ ਬਦਲ ਜਾਂਦਾ। ਪਰਚਾ ਅਰਦਾਸ ਇਹ ਕਰਿਆ ਕਿ ਸੱਚੇ ਪਾਤਸ਼ਾਹ ਜੇ ਤੂੰ ਪਰਚਾ ਪਾਵੇ ਨਾ ਤੇ ਇੱਕ ਮਿਹਰ ਕਰ, ਮੇਰੇ ਸਿਰ 'ਤੇ ਹੱਥ ਰੱਖ ਕੇ ਕੱਢੇ ਵੀ ਤੂੰ, ਮੈਂ ਨਿਕਲਣ ਵਾਲਾ ਨਹੀਂ, ਮੈਂ ਤੈਨੂੰ ਛੱਡਣ ਵਾਲਾ ਹਾਂ, ਖਰਾ ਵਚਨ ਹੈ ਤੁਹਾਡੇ ਕੰਮ ਆਉਣ ਵਾਲਾ, ਮੈਂ ਤੈਨੂੰ ਛੱਡਣ ਵਾਲਾ ਜੇ ਤੂੰ ਪਰਚਾ ਤੇਰਾ ਬੁਰਾ ਹੈ, ਪਰ ਮਿਹਰ ਵੀ ਤੇਰੀ ਬਹੁਤ ਵੱਡੀ ਹੈ, ਜਿੱਡਾ ਵੱਡਾ ਪਰਚਾ ਓਡੀ ਵੱਡੀ ਮਿਹਰ ਹੈ, ਛੋਟਾ ਪਰਚਾ ਛੋਟੀ ਮਿਹਰ, ਵੱਡਾ ਪਰਚਾ ਵੱਡੀਆਂ ਮਿਹਰਾਂ। ਇਉਂ ਵਚਨ ਕਰਿਆ ਕਿ ਸਾਧ ਸੰਗਤ ਕਿਰਪਾ ਹੋਈ ਤੇ ਸਤਿਗੁਰ ਸਤਿਕਾਰ ਪਾਤਸ਼ਾਹ ਡੱਲਿਆ ਹੋ ਅੱਗੇ ਬਦਲ ਗਿਆ ਫੁਰਨਾ। ਓਏ ਡੱਲਿਆ, ਓਏ ਡੱਲਿਆ, ਤੂੰ ਕਿੱਥੇ ਲਿਆ ਕੇ ਪਸਾ ਫਸ ਗਿਆ, ਮੈਂ ਤਾਂ ਅੱਖਾਂ 'ਚੋਂ ਪਾਣੀ ਕੱਢ ਕੇ ਅਫਸੋਸ ਕਰਦਾ ਸਾਹਿਬਜ਼ਾਦਿਆਂ ਦਾ, ਸਗਾ ਤਿਉੜੀ ਨਹੀਂ ਪਾਈ, ਅੱਖਾਂ 'ਚੋਂ ਇੰਜੀਆਂ ਨਹੀਂ ਸਿੱਟੀਆਂ, ਸਗਾ ਲਾਲ ਚਿਹਰਾ ਹੱਸ ਹੱਸ ਕੇ ਵਚਨ ਕਰਦਾ ਸੀ। ਕਹਿੰਦਾ ਮੈਂ ਤਾਂ ਆਪਣੇ ਪੁੱਤਰਾਂ ਨੂੰ ਜਕਾਰੇ ਛੱਡ ਕੇ ਓਏ ਐਡਾ ਨਰਦੇ ਹੈ, ਓਏ ਡੱਲਿਆ ਤੂੰ ਕਿਹੜੇ ਬਾਗ ਦੀ ਮੂਲੀ ਆ। ਸਗਾ ਆਪਣੇ ਬਣਾ ਸਵਾਰ ਕੇ ਪਿਤਾ ਨੂੰ ਕਹਿੰਦਾ ਬਾਪੂ ਤੇਰੇ ਨੂੰ ਕਿਹੜਾ ਬਲੀ ਮਹਾਂਪੁਰਖ ਆ, ਤੂੰ ਦਿੱਲੀ ਨੂੰ ਜਾ, 9 ਸਾਲ ਦੀ ਉਮਰ ਸੀ ਇਹਦੀ। ਉਹ ਡੱਲਿਆ ਤੂੰ ਕਿੱਥੇ ਲਿਆ ਕੇ ਫਸ ਗਿਆ, ਪਰਚੇ ਦਾ ਬਹੁਤ ਵੱਡੀ ਗੱਲ ਹੈ। ਤੇ ਸਾਧ ਸੰਗਤ ਡੱਲਾ ਥਰ ਥਰਾ ਕੇ ਕੰਬਣ ਲੱਗਾ, ਦੌਰਾ ਪੈਣ ਲੱਗਾ, ਤੇਰੀਆਂ ਆਉਣ ਲੱਗੀਆਂ ਸੀ ਮਾਘ ਦਾ ਮਹੀਨਾ। ਗੁਰੂ ਜੀ ਕਹਿੰਦੇ ਕੋਈ ਨਹੀਂ ਡੱਲਿਆ ਘਬਰਾ ਨਾ, ਮੈਂ ਤੈਨੂੰ ਪਰਖ ਲਿਆ। ਡੱਲਿਆ ਇੱਕ ਗੱਲ ਯਾਦ ਕਰ, ਜੇ ਤੇਰਾ ਅੱਜ ਅੰਮ੍ਰਿਤ ਛਕਿਆ ਹੁੰਦਾ ਨਾ, ਮੌਤ ਨੇ ਤੇਰੇ ਮੂਹਰੇ ਗੋਡੇ ਟੇਕ ਜਾਣੇ ਸੀ। ਗੁਰੂ ਜੀ ਕਹਿੰਦੇ ਤੂੰ ਨੁਗਰਾ ਕਰਕੇ ਮੌਤ ਦੇ ਮੂਹਰੇ ਗੋਡੇ ਟੇਕ ਗਿਆ, ਤੂੰ ਨੁਗਰਾ ਕਰਕੇ
ਉਹ ਗੁਰਮੁਖੋ ਕੱਲ ਨੂੰ 9 ਵਜੇ ਛਕ ਲਓ ਅੰਮ੍ਰਿਤ ਤੋਂ ਤੁਹਾਡੇ ਮੈਂ ਰਹਿਤ ਨਾਵੇਂ ਦੇ ਬੱਚੇ ਨੇ ਦਰਗਾਈ ਦਮਦਮਾ ਸਾਹਿਬ ਦੇ ਤੁਹਾਡੇ ਕੰਮ ਆਉਣ ਵਾਲੇ ਆ ਤੇ ਸਤਿਗੁਰ ਕਹਿੰਦੇ ਡੱਲਿਆ ਐਂ ਕਰ ਮੇਰੇ ਮਾਲਵੇ ਦੇ ਸਿੰਘਾਂ ਵਿੱਚੋਂ ਕੋਈ ਲਿਆ ਤਾਂ ਤਬੇਲੇ ਚੋਂ ਡੱਲੇ ਨੇ ਆਖਿਆ ਸ਼ੁਕਰ ਹੈ ਖਹਿੜਾ ਛੁੱਟਿਆ ਡੱਲਾ ਭੱਜਿਆ ਗੁਰੂ ਜੀ ਦੇ ਲੰਗਰ ਵਿੱਚ ਗਿਆ ਤਬੇਲੇ 'ਚ ਘੋੜਿਆਂ ਵਾਲੇ 'ਚ ਗੁਰੂ ਜੀ ਰਬਰ ਪਰਖਣੀ ਕੋਈ ਆ ਸਕਦਾ ਗੁਰੂ ਜੀ ਨੇ ਹਾਂ ਕੋਈ ਪ੍ਰਸ਼ਾਦਾ ਛਕਦਾ ਕੋਈ ਲੱਕੜਾਂ ਲਈ ਆਉਂਦਾ ਕੋਈ ਘੋੜੇ ਨੂੰ ਖਰਖਰਾ ਕਰਦਾ ਕੋਈ ਪੱਠੇ ਪਾਉਂਦਾ ਗੁਰਮੁਖ ਲੈਣਾ ਲੱਗ ਗਿਆ ਲੈਣਾ ਹਜ਼ੂਰ ਦੇ ਸਾਹਮਣੇ ਗੁਰੂ ਜੀ ਹੱਸ ਕੇ ਨਾਲੀ ਥੱਲੇ ਨੂੰ ਕਰਦੇ ਬਹਿ ਜਾਂਦੇ ਆ ਗੁਰੂ ਜੀ ਰਫਲ ਦੀ ਨਾਲੀ ਤਾਂ ਚੱਕ ਲੈਂਦੇ ਅੱਡੀਆਂ ਚੱਕ ਲੈਂਦੇ ਅੱਡੀਆਂ ਕੋਈ ਕਹਿੰਦਾ ਬਾਪੂ ਤੂੰ ਤਾਂ ਬਿਰਧ ਹੈ ਘਰੇ ਰਹੀ ਮੈਂ ਸੱਚਖੰਡ ਜਾਊਂਗਾ ਤੇਰੇ ਵਾਸਤੇ ਉੱਥੇ ਮਕਾਨ ਬਣਾਊਂਗਾ ਕੋਈ ਕੁਛ ਕਹਿ ਰਿਹਾ ਕੋਈ ਕੁਛ ਕਹਿ ਰਿਹਾ ਹੈ ਡੱਲੇ ਦੇ ਮੂੰਹ 'ਚ ਉਂਗਲਾਂ ਪੈਂਦੀਆਂ ਰਹਿ ਗਈਆਂ ਡੱਲਾ ਹੈਰਾਨ ਹੋ ਗਿਆ ਹਜ਼ੂਰ ਨੇ ਘੋੜਾ ਨੱਪਤਾ ਰਬਲ ਆਪਣੇ ਸਿੰਘਾਂ ਦੇ ਦਸਤਾਰ ਦੇ ਉੱਤੋਂ ਦੀ ਕੱਢਤੀ ਰਬਲ ਸੱਟ ਕੇ ਹਜ਼ੂਰ ਨੇ ਬੁੱਕਲ ਵਿੱਚ ਲੈ ਲਏ ਇੱਧਰ ਵੀ ਘੁੱਟ ਕੇ ਸਿੱਖ ਪੱਖੀ ਨਾ ਲਾ ਲਏ ਇੱਧਰ ਵੀ ਲਾ ਲਏ ਅੰਮ੍ਰਿਤਧਾਰੀ ਨੈਣ ਭਰਿਆ ਏ ਪੰਥ ਦੇ ਬਾਲੀ ਖਾਲਸਾ ਪਿਤਾ ਦਸ਼ਮੇਸ਼ ਕਹਿੰਦੇ ਡੱਲਿਆ ਆ ਵੇਖ ਮੇਰੇ ਅੰਮ੍ਰਿਤਧਾਰੀ ਇਹ ਮੌਤ ਤੋਂ ਨਹੀਂ ਡਰਦੇ ਮੌਤ ਇਹਨਾਂ ਤੋਂ ਡਰਦੀ ਹੈ ਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਇਨ ਪੁੱਤਰ ਕੇ ਸੀਸ ਪਰ ਬਾਰ ਦੀਏ ਸਤ ਚਾਰ ਚਾਰ ਮੂਏ ਦਾ ਕਿਹਾ ਹੋਆ ਜੀਵਤ ਕਈ ਹਜ਼ਾਰ ਆ ਡੱਲਿਆ ਮੇਰਾ ਖਾਲਸਾ ਜਿਹੜਾ ਮੇਰੇ ਮੂਹਰੇ ਪੂਤਲਿਆ ਮਗੂ ਨੱਚਦਾ ਰਫਲ ਦੀ ਗੋਲੀ ਮੂਹਰੇ ਡੱਲੇ ਦੇ ਅੱਖਾਂ 'ਚੋਂ ਪਾਣੀ ਲਿਆ ਤਾ ਪਾਤਸ਼ਾਹ ਨੇ ਡੱਲੇ ਨੇ ਆਖਿਆ ਬਖਸ਼ੋ ਜੀ ਬਖਸ਼ਣਹਾਰ ਜਦੋਂ ਮਰ ਕੇ ਤੇਰੀ ਦਰਗਾਹ ਗਿਆ ਕਿ ਪੀੜ੍ਹੀ ਜਿੰਨਾ ਥਾਂ ਦੇ ਦਿਓ ਸਤਿਗੁਰ ਕਹਿੰਦੇ ਡੱਲਿਆ ਤੇਰੇ ਵਾਸਤੇ ਦਰਗਾਹ ਵਿੱਚ ਸੂਈ ਦੇ ਨੱਕੇ ਜਿੰਨਾ ਵੀ ਥਾਂ ਨਹੀਂ ਹੈ ਜੀ ਮੈਂ ਆਪਦੇ ਘਰ ਦੀ ਸੇਵਾ ਕਰਦਾ ਗੁਰੂ ਜੀ ਕਹਿੰਦੇ ਜਿਹੜਾ ਪ੍ਰਸ਼ਾਦਾ ਪਾਣੀ ਤੂੰ ਲੈ ਕੇ ਆਉਂਦਾ ਰਸਤ ਲੈ ਕੇ ਆਉਂਦਾ ਮੇਰੇ ਸਿੰਘ ਬਹਾਦਰ ਨਹੀਂ ਛਕਦੇ ਗੁਰੂ ਜੀ ਕਹਿੰਦੇ ਬਾਰ ਬਾਰ ਵਰਤਦੀ ਹੈ ਨਗੁਰਿਆਂ ਨੂੰ ਵਰਤਦੀ ਹੈ ਸਾਨੂੰ ਨਹੀਂ ਵਰਤਦੀ ਸਾਡੇ ਕੋਲ ਤੇਰੀ ਸੇਵਾ ਹਜੇ ਮਨਜ਼ੂਰ ਨਹੀਂ ਹੋਈ ਨਗੁਰੇ ਦੀ ਭੇਟਾ ਨਗੁਰਿਆਂ ਨੂੰ ਮਿਲਦੀ ਆ ਤੂੰ ਮੰਗਿਆ ਥਾਂ ਪੀੜ੍ਹੀ ਜਿੰਨਾ ਸੱਚਖੰਡ 'ਚ ਅਤੇ ਗੁਰੂ ਜੀ ਕਹਿੰਦੇ ਤੇਰੇ ਵਾਸਤੇ ਤੂੰ ਨਗੁਰਾ ਨਗੁਰਿਆਂ ਨੂੰ ਥਾਂ ਸੱਚਖੰਡ 'ਚ ਨਹੀਂ ਮਿਲਦਾ ਡੱਲੇ ਨੇ ਆਖਿਆ ਜੀ ਮੈਂ ਸੇਵਾ ਕੀਤੀ ਹੈ ਆਪਦੇ ਤੰਬੂ ਦਾ ਵਰਛਾ ਲੈ ਕੇ ਪਹਿਰਾ ਦਿੰਦਾ ਰਿਹਾ ਨੰਗੇ ਪੈ ਨਹੀਂ ਕੋਈ ਸੇਵਾ ਦਾ ਫਲ ਗੁਰੂ ਜੀ ਕਹਿੰਦੇ ਡੱਲਿਆ ਜੇ ਤੂੰ ਸੱਪ ਬਣ ਗਿਆ ਨਾ ਮਰ ਕੇ ਆ ਵੇਖਿਓ ਡੱਲਿਆ ਜੇ ਤੂੰ ਸੱਪ ਬਣਿਆ ਤੂੰ ਗੰਦੀਆਂ ਨਾਲੀਆਂ 'ਚ ਨਹੀਂ ਤੁਰਿਆ ਫਿਰੇਗਾ ਕਿਸੇ ਜੋਗੀ ਦੇ ਹੱਥ ਆਵੇਗਾ ਕੁੱਜੇ 'ਚ ਪਵੇਗਾ ਟਾਈਮ ਨਾਲ ਤੈਨੂੰ ਪਾਣੀ ਅਤੇ ਦੁੱਧ ਮਿਲਿਆ ਕਰੇ ਪਿੰਡਾਂ ਦੇ ਵਿੱਚ ਬੀਨ ਵਜਾ ਕੇ ਤੂੰ ਜੋਗੀ ਵਾਸਤੇ ਰੋਟੀਆਂ ਪ੍ਰਸ਼ਾਦੇ ਤਿਆਰ ਕਰ ਦਿਆ ਕਰੇਗਾ ਡੱਲੇ ਨੇ ਆਖਿਆ ਜੀ ਮੈਂ ਸੱਪ ਬਣੂੰਗਾ ਗੁਰੂ ਜੀ ਕਹਿੰਦੇ ਤੂੰ ਨਗੁਰਾ ਮੈਂ ਤੇਰੀ ਤੂੰ ਮੈਨੂੰ ਬਾਂਹ ਫੜਾਈ ਨਹੀਂ ਮੈਂ ਫੜੀ ਨਹੀਂ ਗੁਰੂ ਜੀ ਕਹਿੰਦੇ ਜਿਹੜਾ ਮੈਨੂੰ ਬਾਂਹ ਫੜਾਉਂਦਾ ਨਹੀਂ ਮੈਂ ਫੜਦਾ ਨਹੀਂ ਉਹ 84 ਲੱਖ ਵਿੱਚ ਪਊਗਾ ਕਲਗੀਧਰ ਪਾਤਸ਼ਾਹ ਵਚਨ ਜੇ ਨਾ ਸੱਪ ਬਣਿਆ ਫਿਰ ਘੋੜਾ ਬਣੇਗਾ ਕਿਸੇ ਲੈਣ ਲਾਟ ਦਾ ਘੋੜਾ ਹੋਵੇਗਾ ਤੇਰੇ ਵਾਸਤੇ ਬਰਾਂਡਾ ਹੋਊਗਾ ਤੈਨੂੰ ਝੁੱਲ ਹੋਊ ਤੈਨੂੰ ਹਰੇ ਹਰੇ ਪੱਠੇ ਹੋਣਗੇ ਦਾਣਾ ਹੋਵੇਗਾ ਖਰਖਰਾ ਹੋਵੇਗਾ ਨੌਕਰ ਹੋਣਗੇ ਜਿਹੜਾ ਸੇਵਾ ਦਾ ਫਲ ਹੈ ਪਰ ਜਿਹੜਾ ਗੁਰੂ ਵਾਲਾ ਬਣਦਾ ਅਵਸ਼ ਮਰ ਕੇ ਮਨੁੱਛਾ ਦੇ ਹੀ ਧਾਰਨ ਕਰਦਾ ਦੂਜਾ ਨਹੀਂ ਧਾਰਨ ਕਰਦਾ ਹਜ਼ੂਰ ਨੇ ਆਪਣੀ ਰਸਨਾ ਨਾਲ ਧਾਰਨਾ ਲਾਈ ਕਾਮਾ ਕੁੱਤਿਆਂ ਸੱਪਾਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਾ ਧਾਰਿਆ ਕਾਮਾ ਕੁੱਤਿਆਂ ਸੱਪਾਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਾ ਧਾਰਿਆ ਕਾਮਾ ਕੁੱਤਿਆਂ ਸੱਪਾਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਾ ਧਾਰਿਆ ਕਾਮਾ ਕੁੱਤਿਆਂ
सपा दी जूनी पैन गे जिन्ना ने गुरु ना तारिया कुत्ते सपा दी जूनी पैन गे जिन्ना ने गुरु ना तारिया कुत्ते सपा दी जूनी पैन गे जिन्ना ने गुरु ना आपकी धारना दमदमा साहब का वचन है हजूर का काम कुत्तिया सपा दी जूनी पैन गे जिन्हां ने गुरु नारिया काम कुत्तिया सपा दी जूनी पैन गे जिन्हां ने गुरु नारिया काम कुत्तिया सपा दी जूनी पैन गे जिन्ना ने गुरु ना तारिया काम कुत्तिया सपा दी जूनी पैन गे जिन्ना ने गुरु ना तारिया कुत्तिया सपा दी जूनी पैन गे जिन्ना ने गुरु ना तारिया कुत्तिया सपा दी जूनी पैन गे जिन्ना ने गुरु ना तारिया गरीब नवाज राजे जोगी त्रिलोकी दे मालक धन धन बाबा जी अपनी मिठी रसना तो मोर लाया करते सन भी भाई पुत्रां नूं भुल जा कोई हर्ज नहीं एक दिन भुलना है रखी माया भुल जा कोई हर्ज नहीं एक दिन भुलना है जमीन नूं भुल जा दोस्त नूं भुल जा मित्र नूं भुल जा संसारे दुनिया के सुखा भुल जा बैल रथ गड्डिया महल माड़िया भुल जा देखी कित जिंदगी घाटा ना खा जी कि गुरु नानक के दरबार से अमृत ना भुल जाई बाबा नानक साहिब देखी परमेशर ते भुलिया व्यापन सबे रोग बेमुख होए राम ते लगन जन्म बजोग हजूर पातशाह ये धारना बाबा जी को लाया कर संता सिंह धनौले वाला लिखी जी केड़ी धारना लाउंदी लाउनी तेरी राख ना किसे कम आउनी ओ पशुआं दा जम विकदा तेरी राख ना किसे कम आउनी पशुआं दे हड वेकुद तेरी राख ना किसे कम आउनी पशुआं दा चम विकदा तेरी राख ना किसे कम आउनी पशुआं दे हड वेकदे पशुआ दे हड विकदे है बंदा तेरी मिट्टी राख बन गई ना किसी कम नहीं आनी नेरी चुड जानी है ना कोई कुछ आऊ कम नहीं आना तेरा कम पशु मैं वेला हूं तो महंगी बहुत हो गई लाख रुपये की मैं मिलती है तो सासद माई कह लगी मेरा मुंडा बड़ा दिन लैके बाबा जी कहते मैं तो कहनी बकरा मगरू ही लै जाए यूं ही किया तो फिर कहती एक होर बेनती करनी बाबा जी फड़ फुड़ के 30,000 पैसा ब्याज के लिया 70,000 इधर उधर इकट्ठा किया मसा मैं लीए बाबा जी मेहर करो हाँ वेखो अरदास करो मैं ढिली मठी जी रही है मुंडा तो कहीं दुख दिता पर मगरों लह जाए बकरा कहीं मैं तो कहीं मुड़े ही ना कहीं मैं तो मेहर करो बाबा जी दुध जहा घट दे मैं तो मेहर करो मैं मुंडे नालों चंगी असी हरामा माई मैं क्यों चंगी कहती मुंडा लांबे लिया मैं बाल्टी भर दी दुध कैर केची दा थोड़ा दुध नाले कम चलता सारा मैं तो सिरते
ਤੇ ਨਾਲੇ ਬਾਬਾ ਜੀ ਦਹੀਂ ਬਣਦਾ, ਲੱਸੀ ਬਣਦੀ ਹੈ, ਮੱਖਣੀ ਬਣਦੀ ਹੈ, ਘਿਓ ਵੀ ਵੇਚੀਦਾ। ਤੁਹਾਡੀ ਮਿਹਰ ਹੈ, ਸਾਡੀ ਕਬੀਲਦਾਰੀ ਸਾਰੀ ਮੈਂ ਪਾਲਦੀ ਹਾਂ। ਮੈਂ ਮੁੰਡਾ ਕਹਿੰਦਾ ਮੁੰਡਾ ਤਾਂ ਜੀ ਲਾਂਭੇ ਲਿਆਉਂਦਾ, ਦੋ ਤਿੰਨ ਮਿੰਟ ਛਡਾਇਆ, ਇੱਕ ਵਾਰੀ 5000 ਰੁਪਈਆ ਦੇ ਕੇ ਪੁਲਿਸ ਵਾਲੇ ਨੂੰ ਛਡਾ ਕੇ ਲਿਆਂਦਾ। ਤੇਰੀ ਰਾਖ ਨਾ ਕਿਸੇ ਹੈ ਕੰਮ ਆਉਣੀ, ਉਹ ਪਸ਼ੂਆਂ ਦਾ ਚੰਮ ਵਿਕੀਦਾ। ਤੇਰੀ ਰਾਖ ਨਾ ਕਿਸੇ ਕੰਮ ਆਉਣੀ, ਪਸ਼ੂਆਂ ਦੇ ਹੱਡ ਵਿਕਦੇ। ਤੇਰੀ ਰਾਖ ਨਾ ਕਿਸੇ ਕੰਮ ਆਉਣੀ, ਪਸ਼ੂਆਂ ਦਾ ਚੰਮ ਵਿਕਦਾ। ਤੇਰੀ ਰਾਖ ਨਾ ਕਿਸੇ ਕੰਮ ਆਉਣੀ, ਪਸ਼ੂਆਂ ਦੇ ਹੱਡ ਵਿਕਦੇ। ਮੇਰਿਆ ਇਸ ਜੱਗ ਮੈਂ ਆ ਕੇ ਕਿਆ ਕਰਮ ਕਮਾਇਆ, ਕਿਆ ਕਰਮ ਕਮਾਇਆ ਸਰੀਰਾ, ਜਾਂ ਤੂੰ ਜੱਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰਪ੍ਰਸਾਦੀ ਹਰ ਮਨ ਵਸਿਆ, ਪੂਰਵ ਲਿਖਿਆ ਪਾਇਆ। ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ, ਕਦੋਂ ਜਦ ਸਤਿਗੁਰ ਸਿਉ ਛਿੱਤਲਾ। ਤੁਹਾਡਾ ਸਰੀਰ ਦਾ ਮੁੱਲ ਤਾਂ ਪੈਣਾ ਜਦੋਂ ਗੁਰੂ ਵਾਲੇ ਬਣ ਕੇ ਅੰਮ੍ਰਿਤ ਵੇਲੇ ਚਿੱਤ ਲਾਵਾਂਗੇ ਵਾਹਿਗੁਰੂ ਦੇ ਨਾਲ। ਹੁਣ ਆਪਾਂ ਨੂੰ ਸਮਾਂ ਮਿਲਿਆ ਹੈ, ਸਤਿਗੁਰਾਂ ਨੇ ਐਸੇ ਬਚਨ ਕੀਤੇ, ਦਮਦਮਾ ਸਾਹਿਬ ਡੱਲੇ ਦਾ ਸਰੀਰ ਨਿਸਥਲ ਹੋ ਗਿਆ, ਢਿੱਲਾ ਪੈ ਗਿਆ ਸਰੀਰ। ਡੱਲੇ ਦੀ ਚੌਧਰਪੁਣਾ ਅਹੰਕਾਰ ਸਭ ਦੂਰ ਕਰਤਾ ਪੰਥ ਦੇ ਬਾਜੀ ਪਿਤਾ ਦਸ਼ਮੇਸ਼ ਨੇ, ਤੇ ਸਤਿਗੁਰਾਂ ਕੋਲੇ ਲੰਮਾ ਪੈ ਗਿਆ। ਬਖਸ਼ੋ ਜੀ ਬਖਸ਼ਣਹਾਰ, ਕਰੋ ਕਿਰਪਾ, ਮੈਂ ਹਨੇਰੇ ਵਿੱਚ ਹੀ ਰਿਹਾ, ਅੰਮ੍ਰਿਤ ਦੀ ਦਾਤ ਬਖਸ਼ੋ। ਜਦੋਂ ਇੰਨੀ ਗੱਲ ਕਹੀ ਗੁਰੂ ਜੀ, ਕਹਿੰਦੇ ਡੱਲਿਆ ਸਵਾ ਸਾਲ ਹੋ ਗਿਆ ਤੈਨੂੰ ਰਹਿੰਦੇ ਨੂੰ, ਸਵਾ ਸਾਲ ਦੀ ਓਨੀ ਖੁਸ਼ੀ ਨਹੀਂ ਆਈ ਜਿੰਨੀ ਅੱਜ ਖੁਸ਼ੀ ਆਈ ਹੈ ਤੇਰੇ। ਆਖਿਆ ਕਰੋ ਕਿਰਪਾ ਅੰਮ੍ਰਿਤ ਦੇ ਦਾਤੇ, ਅੰਮ੍ਰਿਤ ਦੀ ਦਾਤ ਬਖਸ਼। ਹਜ਼ੂਰ ਕਹਿੰਦੇ ਇਕੱਲੇ ਨੂੰ ਨਹੀਂ ਛਕਾਉਣਾ, ਗੁਰੂ ਜੀ ਕਹਿੰਦੇ ਸਾਰੀ ਤੇਰੀ ਫੌਜ, ਸਾਰੇ ਪਰਿਵਾਰ ਨੂੰ ਛਕਾਉਣਾ। ਤੇ ਯਾਦ ਰੱਖੋ ਡੱਲੇ ਦਾ ਘਰ ਨਾਲ ਹੀ ਹੈ ਤਖ਼ਤ ਸਾਹਿਬ ਦੇ, ਪਰ ਹਜ਼ੂਰ ਡੱਲੇ ਦੇ ਘਰੇ ਨਹੀਂ ਗਏ। ਕਈ ਵਾਰ ਕਹਿ ਗੁਰੂ ਜੀ ਕਹਿੰਦੇ ਡੱਲਿਆ ਤੂੰ ਨਗੋਰਾ, ਜੇ ਤੇਰੇ ਘਰੇ ਚਲੇ ਗਿਆ ਮੈਂ ਕੁਛ ਛਕਣਾ ਨਹੀਂ, ਕੁਛ ਨਹੀਂ ਛਕਣਾ। ਗੁਰੂ ਜੀ ਨੇ ਠੋਕਰਾਂ ਬੜੀਆਂ ਮਾਰੀਆਂ, ਪਰ ਗੁਰੂ ਦੀ ਮਿਹਰ ਨਾਲ ਅੱਜ ਡੱਲਾ ਮੰਨ ਗਿਆ। ਗੁਰੂ ਜੀ ਕਹਿੰਦੇ ਲਿਆ ਸਾਰਿਆਂ ਨੂੰ 20,000 ਦਾ ਇਕੱਠ, ਪੰਜਵੇਂ ਤਖ਼ਤ ਦਮਦਮਾ ਸਾਹਿਬ ਤੇ ਠਾਠਾ ਮਾਰੇ ਸਮੁੰਦਰ, ਤੇ ਸਤਿਗੁਰ ਸੱਚੇ ਪਾਤਸ਼ਾਹ ਪੰਥ ਦੇ ਬਾਲੀ 6 ਫੁੱਟ ਸਟੇਜ ਤੇ ਬੈਠੇ, ਤੇ ਉਧਰ ਭਾਈ ਡੱਲਾ ਅੰਮ੍ਰਿਤ ਛੱਕ ਕੇ ਨਾਲ ਫੌਜ, ਗਾਤਰੇ ਪਾਏ, ਗੋਲ ਪੱਗਾਂ, ਮਾਲਵੇ ਦੇ ਜਰਵਾਣੇ ਨਰੋਏ ਬੇਫਿਕਰ ਸਿੱਖ, ਤੇ ਅੰਮ੍ਰਿਤ ਛੱਕ ਕੇ ਆ ਰਹੇ ਸੀ। ਸਤਿਗੁਰ ਮਜਬੂਰ ਹੋ ਕੇ ਆਸਣ ਤੋਂ ਉੱਠ ਖੜੇ, ਉੱਠ ਕੇ ਪੌੜੀ ਉਤਰ ਕੇ ਵਿਚਾਲੇ ਜਾ ਕੇ ਸੰਗਤਾਂ ਦੇ ਮਿਲੇ। ਵਿਚਾਲੇ ਕਿਵੇਂ ਮਿਲੇ? ਗੁਰੂ ਜੀ ਨੇ ਬੁੱਕਲ ਵਿੱਚ ਲੈ ਕੇ ਕਹਿੰਦੇ ਡੱਲਿਆ ਜਿਹੜੇ ਕੰਮ ਨੂੰ ਤੂੰ ਦੁਨੀਆਂ 'ਤੇ ਆਇਆ ਸੀ ਡੱਲਿਆ, ਅੱਜ ਤੇਰਾ ਕੰਮ ਪੂਰਾ ਹੋਇਆ। ਇੱਕ ਗੱਲ ਯਾਦ ਕਰਿਓ, ਸਤਿਗੁਰ ਕਹਿੰਦੇ ਡੱਲਿਆ ਜਿਵੇਂ ਤੈਨੂੰ ਇੱਥੇ ਮਿਲਿਆ ਨਾ, ਇਵੇਂ ਸੱਚਖੰਡ ਵਿੱਚ ਵੀ ਮਿਲੂ। ਅੱਜ ਝੂਠੇ ਗੁਰੂ ਆ ਬਹੁਤ, ਹੁਣ ਮਿਲਦੇ ਨਹੀਂ ਤੁਹਾਨੂੰ, ਘੇਰੇ ਵਿੱਚ ਆਏ ਵੇ ਆ, 35-35, 40-40, 100-150 ਬਾਡੀਗਾਰਡ ਹੈ,
सीआरपी मिलिट्री दिल्ली सरकार सेंटर दे उन्हां कोले, पर वो हजे भी डरते रहिंदे आ। हजे टाइम दे के जो पता लग जू ना भी राह दे विच पीटी खड़ना पीटी करन वाले खड़े आ, बस उदो ही कहणगे जी गुरु जी ने पिता जी ने आना तो सीगे भी उन्हां नूं दस लगे हुए आ, पी लिया भरा साबणी पी लिया हो भी मैदान लगे हुए आ। ਸਾਡੇ ਗੁਰੂ ਪਿਤਾ ਜੀ ਨੂੰ ਤੁਹਾਨੂੰ ਜਾਗਣਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ। 9 ਮਹੀਨੇ ਦਾ ਆਨੰਦਪੁਰ ਸਾਹਿਬ ਦਾ ਘੇਰਾ ਤੋੜਿਆ, ਜਦੋਂ ਗੁਰੂ ਜੀ 12:15 ਵਜੇ ਤੁਰੇ ਆ, ਕੀਰਤਪੁਰ ਦਾ ਘੇਰਾ ਤੋੜਿਆ ਹਜ਼ੂਰ ਨੇ, ਸਰਸਾ ਕਿਨਾਰੇ ਦਾ ਘੇਰਾ ਤੋੜਿਆ, ਗੜੀ ਚਮਕੌਰ ਦਾ ਘੇਰਾ ਤੋੜਿਆ ਸੱਚੇ ਪਾਤਸ਼ਾਹ ਨੇ। ਬੇਅੰਤ ਘੇਰੇ ਪੈਂਦੇ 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 ਗੁਰੂ ਜੀ ਨੇ ਹੋਰ ਛੋਟੇ ਛੋਟੇ ਘੇਰੇ ਤੋੜੇ। ਮੁਕਤਸਰ ਦਾ ਘੇਰਾ ਤੋੜਿਆ, ਮਾਝੇ ਦੇ ਸਿੱਖਾਂ ਨੂੰ ਬਖਸ਼ਿਆ ਗੁਰੂ ਮਹਾਰਾਜ ਨੇ ਅਤੇ ਸੱਚੇ ਪਾਤਸ਼ਾਹ ਨੇ ਸਾਰੇ ਘੇਰੇ ਤੋੜ ਕੇ ਆਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਹਜ਼ੂਰ ਸਾਹਿਬ ਤੱਕਰ, ਅਤੇ ਕਹਿੰਦੇ 10 ਲੱਖ ਫੌਜਾਂ ਔਰੰਗਜ਼ੇਬ ਦੀਆਂ ਮਰ ਗਈਆਂ ਸੀਗੀਆਂ, ਅਤੇ ਜਿਹੜੀ ਗੱਲ ਨੂੰ ਗੁਰੂ ਸਾਨੂੰ ਫੜਨਾ ਚਾਹੇ ਫੜਿਆ ਨਹੀਂ ਗਿਆ। ਇਹ ਗੱਲ ਕਰੋ ਵੀ ਜਿਹੜਾ ਸੂਰਜ ਹੈ ਨਾ, ਸੂਰਜ ਦੀ ਰੋਸ਼ਨੀ ਉਹਨੂੰ ਕੋਈ ਡੱਬੇ 'ਚ ਬੰਦ ਨਹੀਂ ਕਰ ਸਕਦਾ। ਆਪਣਾ ਗੁਰੂ ਸੂਰਜ ਵੱਤ ਹੈ। ਅੱਜ ਗੁਰੂ ਘੇਰੇ 'ਚ ਬੈਠੇ ਆ, ਬਾਹਰ ਨਹੀਂ ਨਿਕਲਦਾ ਕਦੇ ਕਦੇ ਮਿਲਿਆ ਤੁਹਾਨੂੰ ਗੁਰੂ, ਪਰ ਅਸੀਂ ਝੂਠੀਆਂ ਦਾਤਾਂ ਪਿੱਛੇ ਗੁਰੂ ਜੀ ਕਰਦੇ ਫਿਰਦੇ ਹਾਂ, ਪਰ ਪੰਥ ਦੇ ਬਾਲੀ ਪਛਾੜੇ ਖੜ ਕੇ ਕਹਿੰਦੇ ਡਲਿਆ ਇਹ ਗੱਲ ਯਾਦ ਕਰੀ ਜਿਵੇਂ ਤੈਨੂੰ ਇੱਥੇ ਮਿਲਿਆ ਮੈਂ ਸੱਚਖੰਡ ਵਿੱਚ ਵੀ ਮਿਲੂ। ਕੀ ਆਖਿਆ ਡਲਿਆ? ਕੀ ਆਖਿਆ ਪਾਤਸ਼ਾਹ? ਤੂੰ ਪੀੜੀ ਜਿੰਨਾ ਥਾਂ ਮੰਗਿਆ ਸੀ। ਗੁਰੂ ਜੀ ਕਹਿੰਦੇ ਪੀੜੀ ਜਿੰਨਾ ਮੰਜੇ ਜਿੰਨਾ ਮਰਲਾ, 2 ਮਰਲੇ 4 ਕਨਾਲਾਂ ਥਾਂ ਨਹੀਂ ਦੇਊਂਗਾ। ਗੁਰੂ ਜੀ ਕਹਿੰਦੇ ਜਦੋਂ ਮਰ ਕੇ ਕਿਤੇ ਜਨਮ ਲਿਆ ਤੇਰੇ ਵਾਸਤੇ ਪਏ ਪੁਆਏ ਮਹੱਲਾਂ ਦੇ ਮਹੱਲ ਹੋਣਗੇ ਡੱਲਿਆ। ਇਉਂ ਬਚਨ ਕਰਿਆ ਸੱਚੇ ਪਾਤਸ਼ਾਹ ਕਹਿੰਦੇ ਡੱਲਿਆ ਅੱਜ ਤੇਰੇ ਤੇ ਮੈਂ ਬਹੁਤ ਖੁਸ਼ ਹਾਂ, ਚੱਲ ਅੱਜ ਤੇਰੇ ਘਰੇ ਚੱਲੀਏ। ਭਾਈ ਡੱਲੇ ਦੇ ਘਰੇ ਚਲੇ ਗਏ, ਜਾ ਕੇ ਗੁਰੂ ਜੀ ਨੇ ਆਪਣੀ ਕਟਾਰ ਬਖਸ਼ੀ ਭਾਈ ਡੱਲੇ ਨੂੰ, ਹਜੇ ਪਈ ਹੈ। ਹਜ਼ੂਰ ਨੇ ਆਪਣੇ ਸਰੀਰ ਦੇ ਸਾਰੇ ਦਸਤਾਰ ਸਾਰੇ ਬਸਤਰ ਦਿੱਤੇ, ਦੇ ਕੇ ਗੁਰੂ ਜੀ ਕਹਿੰਦੇ ਡੱਲਿਆ ਤੂੰ ਮੇਰਾ ਵਚਨ ਮੰਨਿਆ, ਅੰਮ੍ਰਿਤ ਅੰਮ੍ਰਿਤ ਲੈ ਇੰਨੀ ਗੱਲ ਅੰਮ੍ਰਿਤ ਛਕਿਆ। ਡੱਲਿਆ ਤੂੰ ਮੇਰਾ ਵਚਨ ਤੇ ਪਹਿਰਾ ਦਿੱਤਾ, ਮੈਂ ਇੰਨਾ ਖੁਸ਼ ਹਾਂ। ਜਿੱਥੇ ਦੁਨੀਆ ਤਖ਼ਤ ਸਾਹਿਬ ਤੇ ਆਵੇਗੀ ਡੱਲਿਆ ਤੇਰੀ ਦੇਹੜੀ ਦੇ ਵੀ ਲੋਕ ਮੱਥਾ ਟੇਕਿਆ ਕਰਨ। ਆਓ ਖਾਲਸਾ ਜੀ, ਕੱਲ੍ਹ ਨੂੰ 9 ਵਜੇ ਅੰਮ੍ਰਿਤ ਛਕੋ, ਜਿਹੜੇ ਜ਼ੋਰ ਲਾਇਆ ਵਚਨ ਕੀਤਾ ਇਹਦਾ ਮੁੱਲ ਪਾਇਓ। ਇਹ ਨਾ ਹੋਵੇ ਅਸੀਂ ਪੁੱਛੀਏ ਤੁਸੀਂ ਭੁਗਤੋ, ਅਤੇ ਸਾਹ ਸੁਣ ਤਾਂ ਫਿਰ ਮਨ ਦੇ ਵਿੱਚ ਹੋ ਜਾਂਦਾ ਵੀ ਇੰਨੇ ਵਚਨ ਕੀਤੇ ਹਜੇ ਵੀ ਸ਼ਿਕਾ ਨਹੀਂ ਨਿਕਲਿਆ ਕੰਨਾਂ 'ਚੋਂ, ਢਲਿਆ ਹੋਇਆ ਵੀ ਕਾਹਦੀ ਜ਼ਿੰਦਗੀ ਐਸੀ। ਆਪਾਂ ਨੂੰ ਸਮਾਂ ਮਿਲਿਆ ਇਹ ਗੱਲ ਨਾ ਕਰਿਓ। ਇੱਕ ਬਾਣੀਆਂ ਦੀ ਦੁਕਾਨ ਸੀ, ਉਹ ਬਿਮਾਰ ਹੋ ਗਿਆ, ਊਂ ਕਥਾ ਸੁਣਨ ਜਾਂਦਾ ਸੀ ਰੋਜ਼ ਕਥਾ, ਅਤੇ ਉਹ ਹੋ ਗਿਆ ਕਿਤੇ ਢਿੱਲਾ। ਆਪਣੇ ਮੁੰਡੇ ਨੂੰ ਕਹਿੰਦਾ ਪੁੱਤ ਤੂੰ ਕਥਾ ਸੁਣਿਆ ਅੱਜ, ਮੈਂ ਬਿਮਾਰ ਹਾਂ। ਉਹ ਕਥਾ ਸੁਣਨ ਗਿਆ ਅਤੇ ਕਥਾ ਦੇ ਵਿੱਚ ਵੇਦਾਂ ਦੀ ਬਾਣੀ ਦੀ ਪੰਗਤੀ ਆਈ, ਹਿੰਦੂ ਦਾ ਧਰਮ ਹੈ ਗਊ ਗਰੀਬ ਦੀ ਰੱਖਿਆ ਕਰਨੀ। ਉਹ ਘਰੇ ਆ ਗਿਆ, ਕਹਿੰਦਾ ਪੁੱਤਰ ਕਥਾ ਸੁਣਿਆ? ਕਹਿੰਦਾ ਹਾਂ ਕਥਾ ਸੁਣਿਆ ਆ। ਕਹਿੰਦਾ ਆ ਲੈ ਚਾਬੀ ਤੂੰ ਦੁਕਾਨ 'ਤੇ ਚੱਲ, ਮੈਂ ਰੋਟੀ ਪਾਣੀ ਖਾ ਕੇ ਨਹਾ ਕੇ ਆਉਣਾ ਹੌਲੀ ਹੌਲੀ ਦਵਾਈ ਲੈ ਕੇ। ਮੁੰਡਾ ਦੁਕਾਨ 'ਤੇ ਚਲਿਆ ਗਿਆ, ਜਾ ਕੇ ਬੋਰੀਆਂ ਸੂੜੀ ਦੀਆਂ ਖਲ ਦੀਆਂ ਵੜੇਵਿਆਂ ਦੀਆਂ ਬਾਹਰ ਰੱਖਦੀਆਂ, ਆਪ ਗਾਹਕਾਂ ਵੱਲ ਵੇਂਦਾ ਡੀਕਦਾ ਅਤੇ ਕੁਰਸੀ 'ਤੇ ਬੈਠਾ। ਇੱਕ ਗਊ ਮਾਤਾ ਜੀ ਆਏ, ਗਊ ਮਾਤਾ ਸੂੜੀ ਖਾਈ ਜਾਵੇ, ਕਦੇ ਵੜੇਵੇਂ 2-3 ਗਊ ਆ ਗਈਆਂ, ਅਤੇ ਉਹਦਾ ਪਿਓ ਜਿਹੜਾ ਕਥਾ ਪਹਿਲਾਂ ਸੁਣਦਾ ਸੀ ਉਹ ਆਉਂਦਾ ਸੀ, ਉਹਨੇ ਆਖਿਆ ਨਲਾਇਕ ਹੈ ਹੱਸੀ ਜਾਂਦਾ, ਅਤੇ ਗਊ ਦੇਖੋ ਸੂੜੀ ਡੋਲੀ ਜਾਂਦੀ ਖਾਈ ਜਾਂਦੀ ਹੈ, ਅਤੇ ਕਹੀ ਜਾਂਦਾ ਗਊ ਮਾਤਾ ਜੀ ਖਾਲੋ ਖਾਲੋ ਖਾਲੋ, ਗਊ ਮਾਤਾ ਜੀ ਖਾਲੋ ਖਾਲੋ। ਉਹਨੇ ਪਹਿਲੇ ਤਾਂ ਗਊ ਦੇ ਮਾਰੀ ਪੁੜਪੜੀ 'ਚ, ਫਿਰ ਪੋਲੀ 'ਚ ਇੱਕ ਮੁੰਡੇ ਦੀ ਵੀ ਮਾਰੀ, ਕਹਿੰਦਾ ਅੰਨਾ ਹੋਇਆ
ਗਊ ਕਹਿੰਦਾ ਬਾਪੂ ਜੀ ਅੱਜ ਮੈਂ ਕਥਾ ਸੁਣੀ ਸੀ ਕਥਾ ਦੇ ਵਿੱਚ ਐਸੀ ਹਿੰਦੂ ਦਾ ਧਰਮ ਹੈ ਗਊ ਗਰੀਬ ਦੀ ਰੱਖਿਆ ਕਰਨੀ ਕਹਿੰਦਾ ਸਹੁਰਿਆਂ ਜੇ ਕਥਾ ਸੁਣ ਕੇ ਅਮਲ ਕਰਦਾ ਤੁਹਾਨੂੰ ਨਹੀਂ ਸੀ ਪਾਲ ਸਕਦਾ ਮੈਂ ਤਾਂ ਕਥਾ ਸੁਣ ਕੇ ਉੱਥੇ ਹੀ ਧੋਤੀ ਝਾੜ ਕੇ ਮੁੜ ਆਉਂਦਾ ਸੀਗਾ ਕਿਤੇ ਇਹ ਗੱਲ ਨਾ ਹੋਵੇ ਵੀ ਇੱਥੇ ਹੀ ਧੋਤੀ ਝਾੜ ਕੇ ਮੁੜ ਜਾਓ ਡੇਢ ਘੰਟਾ ਲੱਗਿਆ ਇਹਦਾ ਮੁੱਲ ਪਾਇਓ ਅੰਮ੍ਰਿਤ ਛਕਿਓ ਹੁਣ ਸਮਾਂ ਮਿਲਿਆ ਆਪਾਂ ਨੂੰ ਆਓ ਆਪਾਂ ਨੂੰ ਸਮਾਂ ਮਿਲਿਆ ਜਦੋਂ ਪੰਥਦੇ ਵਾਲੀ ਨੇ ਅਨੰਦਪੁਰ ਸਾਹਿਬ ਕੇਸਗੜ੍ਹ ਅੰਮ੍ਰਿਤ ਤਿਆਰ ਕੀਤਾ ਅਤੇ ਗੁਰੂ ਪਾਤਸ਼ਾਹ ਉੱਥੇ ਲਿਖਿਆ ਹੋਇਆ ਸੀ ਸਾਹਮਣੇ ਜੇ ਤੋਂ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪਹਿਰ ਤਰੀਜਾ ਸਿਰ ਦੀਜਾ ਲਿਖਿਆ ਹੋਇਆ ਸੀ ਗੁਰੂ ਜੀ ਕਹਿੰਦੇ ਤਾਂ ਬੜਿਓ ਇਹ ਜਿਹੜਾ ਲਿਖਿਆ ਨਾ ਇਹਦੇ ਥੱਲੇ ਦੀ ਤਾਂ ਬੜਿਓ ਲਿਖਿਆ ਸੀ ਅਤੇ ਜਦੋਂ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ ਖਾਲਸਾ ਪੰਥ ਅਤੇ ਹਜ਼ੂਰ ਬੈਠੇ ਸਨ ਅਤੇ ਸੰਗਤਾਂ ਨੇ ਬਚਨ ਵਿਲਾਸ ਕਰਨਾ ਸੀ ਭੁਗਤ ਵਾਲੀ ਸੰਗਤ ਹਜ਼ੂਰ ਕਹਿੰਦੇ ਭਾਈ ਵਿਆਸ ਸਾਰੀ ਧਾਰਨਾ ਪੜ੍ਹਦੇ ਇੱਕ ਸੰਗਤ ਵਿੱਚ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਮਾਝਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਮਾਝਾਂ ਵਾਲੇ ਨੂੰ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਮਾਝਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਮਿਲਣਾ ਮਾਝਾਂ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਉਹ ਸਿਰ ਧਰ ਕੇ ਤਲੀ ਤੇ ਆ ਜਾ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਸਿਰ ਧਰ ਕੇ ਤਲੀ ਤੇ ਆ ਜਾ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਧਰ ਕੇ ਤਲੀ ਤੇ ਆ ਜਾ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਉਹ ਖੰਡ ਦਾ ਅੰਮ੍ਰਿਤ ਪੀ ਲਾ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਅੰਮ੍ਰਿਤ ਜੇ ਮਿਲਣਾ ਕਲਗੀਆਂ ਵਾਲੇ ਨੂੰ ਜੇ ਮਿਲਣਾ ਬਾਜਾਂ ਵਾਲੇ ਨੂੰ ਖੰਡੇ ਦਾ ਅੰਮ੍ਰਿਤ ਪੀਲਾ ਬਾਬਾ ਜੀ ਨੇ ਜਦੋਂ ਪਾਕਿਸਤਾਨ ਦੀ ਵੰਡ ਹੋਈ ਹੈ ਮਾਝੇ ਦੇ ਸਾਰੇ ਸਿੱਖ ਇੱਥੇ ਇੱਧਰਾਂ ਵਸਣ ਲੱਗੇ ਇੱਥੇ ਤੁਸੀਂ ਵਸਣ ਲੱਗੇ ਇੱਥੇ ਫਿਰੋਜ਼ਪੁਰ ਬਾਬਾ ਜੀ ਨੇ ਦਵਾਨ ਦਿੱਤੇ ਉਹ ਮੋਗੇ ਬਾਬਾ ਜੀ ਦਵਾਨ ਦਿੰਦੇ ਸੀ ਅਤੇ ਜਾਂਦੇ ਸੀ ਪਿੰਡਾਂ ਵਿੱਚ ਦਿਨੇ ਇੱਥੇ ਫਿਰੋਜ਼ਪੁਰ ਵੀ ਇੱਧਰ ਇਲਾਕੇ 'ਚ ਸਾਰੇ ਬਾਬਾ ਜੀ ਆਉਂਦੇ ਸੀ ਅਤੇ ਬਾਹਾਂ ਖੜੀਆਂ ਕਰਾਉਂਦੇ ਸੀ ਵੀ ਅੰਮ੍ਰਿਤ ਛਕ ਲਓ ਗੁਰੂ ਵਾਲੇ ਬਣੋ ਬਸ ਹੋਰ ਕੋਈ ਮੰਗ ਨਹੀਂ ਅਤੇ ਉਦੋਂ ਪਾਕਿਸਤਾਨ ਤੋਂ ਜਿਹੜੇ ਮਾਲਵੇ ਦੇ ਮਾਝੇ ਦੇ ਸਿੱਖ ਅਤੇ ਬਾਬਾ ਜੀ ਦੀ ਸਰਨ ਵਿੱਚ ਬਹੁਤ ਬਰਾਗ ਵਿੱਚ ਸੀ ਉਸ ਟਾਈਮ 'ਤੇ 50 ਦਾ ਜ਼ਿਕਰ ਅਤੇ ਬਾਬਾ ਜੀ ਨੇ ਬੁੱਕਲ ਵਿੱਚ ਲਿਆ ਸਾਰਿਆਂ ਨੂੰ ਬਾਬਾ ਜੀ ਕਹਿੰਦੇ ਅਸੀਂ ਚੌਂ ਮਾਰਨ ਦੇ ਸਾਂਝੇ ਹਾਂ ਅਤੇ 10,000 ਦੀ ਲਿਸਟ ਬਣੀ ਸੀ ਅੰਮ੍ਰਿਤ ਛਕਣ ਵਾਲਿਆਂ ਨੂੰ ਉਹ ਟਾਈਮ 'ਤੇ ਜਿੰਨੇ ਪਾਕਿਸਤਾਨ ਤੋਂ ਮਾਝੇ ਸਾਰੇ ਭਾਊ ਆਏ ਸੀ ਸਭ ਨੇ ਜਾ ਮੋਗੇ ਅੰਮ੍ਰਿਤ ਛਕਿਆ 21 ਦੀਵਾਨ ਸੀ ਬਾਬਾ ਈਸ਼ਰ ਸਿੰਘ ਮਾਰ ਓਟ 50 'ਚ ਅਤੇ ਖਾਲਸਾ ਜੀ ਜਦੋਂ ਭੋਗ ਪੈਂਦਾ ਸੀ ਨਾ ਸਮਾਪਤੀ ਹੁੰਦੀ ਸੀ ਅਤੇ ਤੰਬੂ ਸੀ ਅਤੇ ਬਾਬਾ ਜੀ ਨੇ ਹੁਕਮ ਦੇਣ ਤੋਂ ਬਾਅਦ ਤੰਬੂ ਜਾਣਾ ਅਤੇ ਬਾਬਾ ਸਾਧੂ ਸਿੰਘ ਨੂੰ ਹਜ਼ੂਰੀਆ ਸੀ ਗੜਬਈ ਮਹਾਂਪੁਰਸ਼ ਉਹਨਾਂ ਨੇ ਪ੍ਰਸ਼ਾਦਾ ਰੱਖਣਾ ਬਾਬਾ ਜੀ ਨੇ ਖੜਿਆ ਖੜੇ ਥਾਲ ਦੇ ਵਿੱਚ ਇੱਕ ਪ੍ਰਸ਼ਾਦ ਚੱਕ ਲੈਣਾ ਜਦੋਂ ਛਕਣਾ ਨਾ ਕਿਤੇ ਧੱਕੇ ਨਾਲ ਕੋਈ ਸਰਦਾਰ ਨੇ ਮੱਥਾ ਟੇਕ ਲੈਣਾ ਅੱਧਾ ਅੱਧਾ ਉਹਨੂੰ ਹੀ ਦੇ ਦੇਣਾ
ਤੇ ਜਦ 10,000 ਦੀ ਲਿਸਟ ਬਣੀ ਨਾ ਸ਼ਾਮ ਨੂੰ ਬਾਬਾ ਜੀ ਦੁਆਨ ਤੇ ਆਏ ਗਿਆਨੀ ਸੁੱਚਾ ਸੋ ਕਹਿਣ ਲੱਗੇ ਪਾਤਸ਼ਾਹ ਵੀ ਪੰਜ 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 ਪਿਆਰਿਆਂ ਦੀਆਂ ਤਿੰਨ ਟਰਨਾਂ ਅੰਮ੍ਰਿਤ ਛਕਾਉਣ ਵਾਲਿਆਂ ਦੀਆਂ ਤਿੰਨ ਪੰਜ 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 ਤਿੰਨ ਟਰਨਾਂ ਹੈ ਅੰਮ੍ਰਿਤ ਛਕਾਉਣ ਵਾਲਿਆਂ ਦੀਆਂ ਤੇ ਬਾਬਾ ਜੀ ਕਥਾ ਵੀ ਸ਼ੁਰੂ ਹੋਣ ਵਾਲੀ ਹੈ ਇੱਕ ਮਿਸਾਲ ਸੀ ਬਾਬਾ ਜੀ ਦੇ ਘਰ ਦੀ ਵੇਖੋ ਤੇ ਬਾਬਾ ਜੀ ਹਜੇ ਵੀ ਅੰਮ੍ਰਿਤ ਛਕਣ ਵਾਲੇ ਬਹੁਤ ਬੈਠੇ ਆ ਬਾਬਾ ਜੀ ਕਹਿੰਦੇ ਐਂ ਕਰੋ ਸਭ ਨੂੰ ਇੱਕ ਪਾਸੇ ਕਰ ਲਓ ਜਿਹਨਾਂ ਦੇ ਕਿਰਪਾਨ ਕਕਾਰ ਪਹਿਨੇ ਹੋਏ ਆ ਬਾਬਾ ਜੀ ਕਹਿੰਦੇ ਸਭ ਦੇ ਉੱਤੇ ਅੰਮ੍ਰਿਤ ਛਿੜਕ ਦਿਓ ਜਦੋਂ ਉਹ ਗਿਆ ਵਿੱਚ ਹਿੰਦੂ ਬੈਠੇ ਸੀ ਹਿੰਦੂ ਉੱਠੇ ਨਹੀਂ ਬਾਬਾ ਜੀ ਕਹਿੰਦੇ ਕੋਈ ਨਹੀਂ ਜੇ ਨਹੀਂ ਉੱਠਣਾ ਨਾ ਜੇ ਪੰਜ ਬੂੰਦਾਂ ਤੁਹਾਡੇ 'ਤੇ ਪੈ ਗਈਆਂ ਆਉਂਦੇ ਜਨ ਨੂੰ ਤੁਸੀਂ ਵੀ ਸਿੱਖ ਬਣ ਜਾਓਗੇ ਅੰਮ੍ਰਿਤ ਛਕ ਐਂ ਵਰ ਦੇਤਾ ਹਿੰਦੂਆਂ ਨੂੰ ਉਹਨਾਂ ਨੇ ਛਕ ਲਿਆ ਹੁਣ ਸਿੱਖ ਬਣੇ ਹੋਏ ਆ ਆ ਗਏ ਦੂਜੇ ਤੀਜੇ ਜਨਮ ਉਹਨਾਂ ਦੇ ਅਤੇ ਸਾਧ ਸੰਗਤ ਜਦੋਂ ਬਾਬਾ ਜੀ ਭੋਗ ਪਿਆ ਨਾ ਸਵਾਦ ਦੀ ਕਿਵੇਂ ਦਵਾਨ ਦੀ ਬਾਬਾ ਸਾਧੂ ਸਾਹਿਬ ਨੇ ਆਖਿਆ ਪਾਤਸ਼ਾਹ ਪ੍ਰਸ਼ਾਦਾ ਵੀ ਛਕ ਦਿਓ ਅਤੇ ਆਪ ਜੀ ਨੂੰ ਵਧਾਈ ਹੋਵੇ ਅੰਮ੍ਰਿਤ ਛਕਿਆ ਗਿਆ ਬਹੁਤ 10,000 ਨੇ ਅੰਮ੍ਰਿਤ ਛਕ ਸੰਗਤ ਦਾ ਕਹਿਣ ਲਈ ਲਾਸਟ ਦਵਾਨ ਬਹਿ ਜਾਓ ਬਾਬਾ ਜੀ ਬਹਿ ਗਏ ਥਾਲ ਵਿੱਚ ਪ੍ਰਸ਼ਾਦਾ ਰੱਖਿਆ ਇੱਕ ਅਤੇ ਤੇਜ਼ੀ ਬਹੁਤ ਸੀ ਬਾਬਾ ਜੀ ਇੱਕ ਸਕਿੰਟ 'ਚ ਹੀ ਛਕ ਗਏ ਬਾਬਾ ਸਾਧੂ ਸਾਹਿਬ ਨੇ ਦੂਜਾ ਰੱਖਿਆ ਫਿਰ ਵੀ ਛਕ ਗਏ ਤੀਜਾ ਰੱਖਿਆ ਫਿਰ ਛਕ ਗਏ ਚੌਥਾ ਰੱਖਿਆ ਫਿਰ ਛਕ ਗਏ ਛੇ ਪ੍ਰਸ਼ਾਦ ਸਾਧੂ ਸਾਹਿਬ ਕਹਿਣ ਲੱਗਾ ਬਾਬਾ ਜੀ ਭੁੱਖ ਬੜੀ ਲੱਗੀ ਆ ਬਾਬਾ ਜੀ ਕਹਿੰਦੇ ਭੁੱਖ ਤਾਂ ਅੱਗੇ ਵੀ ਲੱਗਦੀ ਸੀ ਪਰ ਬਾਬਾ ਜੀ ਕਹਿੰਦੇ ਸਵਾਦ ਨਹੀਂ ਸੀ ਲੱਗਦਾ ਬਾਬਾ ਜੀ ਕਹਿੰਦੇ 10,000 ਦੀ ਲਿਸਟ ਵੇਖ ਕੇ ਬਾਬਾ ਜੀ ਕਹਿੰਦੇ ਅੱਜ ਪ੍ਰਸ਼ਾਦਾ ਸਵਾਦ ਲੱਗਿਆ ਮੈਨੂੰ ਜਿਹੜੇ ਕੰਮ ਨੂੰ ਆਇਆ ਅੱਜ ਖਾਲਸਾ ਜੀ ਕੰਮ ਪੂਰਾ ਹੋਇਆ ਮੈਂ ਤੇਲ ਮਚਾਉਣ ਨਹੀਂ ਆਇਆ ਗੱਡੀਆਂ 'ਚ ਢਾਣੇ ਨਹੀਂ ਲੈਣ ਆਇਆ ਬਾਬਾ ਜੀ ਸ਼ਖਸ ਇਉਂ ਬਚਨ ਕਹਿੰਦੇ ਰੀਲ 'ਚ ਬਚਨ ਆ ਬਾਬਾ ਜੀ ਸ਼ਖਸੋ ਦੀ ਸੁਣ ਲਿਓ ਬੇਜਕ ਬਾਬਾ ਜੀ ਕਹਿੰਦੇ ਮੈਂ ਢਾਣੇ ਨਹੀਂ ਲੈਣ ਆਇਆ ਹੂਟੇ ਨਹੀਂ ਲੈਣ ਆਇਆ ਬਾਬਾ ਜੀ ਕਹਿੰਦੇ ਜਿਹੜੇ ਕੰਮ ਨੂੰ ਮਾਇਆ ਅੱਜ ਕੰਮ ਪੂਰਾ ਹੋਇਆ ਪ੍ਰਸ਼ਾਦਾ ਹੀ ਸਵਾਦ ਅੱਜ ਲੱਗਿਆ ਹੈ ਖਾਲਸਾ ਜੀ ਜੇ ਤੁਸੀਂ ਬਾਬਾ ਜੀ ਨੂੰ ਪ੍ਰਸ਼ਾਦਾ ਸਵਾਦ ਨਾ ਖੋਣਾ ਹੈ ਕੱਲ੍ਹ ਨੂੰ ਸਾਰੇ ਭਾਊ ਗੁਰਮ ਪਿਆਰੇ ਨੌਜਵਾਨ ਵੀਰ ਗੁਰੂ ਵਾਲੇ ਬਣ ਜਾਓ ਆਪਾਂ ਨੂੰ ਸਮਾਂ ਮਿਲਿਆ ਲਾਲਾ ਨੂੰ ਮਰ ਗਏ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਵੇਰਿਸ਼ ਲਾਇਆ ਲਾਲਾ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਲਾਲਾ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਪੁੱਤਰਾਂ ਨੂੰ ਵਾਰ ਕੇ ਸਿੱਖੀ ਦਾ ਬ੍ਰਿਸ਼ ਲਾਇਆ ਸਿੱਖੀ ਦਾ ਬੂਟਾ ਉਹ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ ਸੰਤ ਮੰਡਲੀ ਬੈਠੀ ਕੀਰਤਨ ਹੋ ਰਿਹਾ ਅਤੇ ਮਾਈਆਂ ਅਤੇ ਗੁਰੂ ਪਿਆਰੇ ਇਕੱਠੇ ਬੈਠੇ ਆਪਾਂ ਆਪਾਂ ਸਾਰੇ ਕਲਗੀਧਰ ਦੀ ਸਿੱਖਿਆ ਦੇ ਵਿੱਚ ਸਿੱਖੀ ਦੇ ਬੂਟੇ ਥੱਲੇ ਬੈਠੇ ਹਾਂ ਸਾਰੇ ਅਤੇ ਬੂਟੇ ਥੱਲੇ ਬੈਠੇ ਕਿੰਨੇ ਸੋਹਣੇ ਲੱਗਦੇ ਤੁਹਾਡੇ ਸਾਰਿਆਂ ਦੇ ਦਾੜੇ ਆ ਬਹੁਤਿਆਂ ਦਾ ਅੰਮ੍ਰਿਤ ਛਕਿਆ ਬਹੁਤਿਆਂ ਸੁੰਦਰ ਦਸਤਾਰਾਂ ਬੰਨੀਆਂ ਹੋਈਆਂ ਇੱਥੋਂ ਪੰਜਾਬ ਲੰਘ ਜਾਓ ਅਤੇ ਉੱਥੇ ਦੁਆਨ ਲਾਓ ਇਹੋ ਜਿਹੇ ਦਾੜੇ ਕੇਸ ਨਹੀਂ ਮਿਲਦੇ ਕਿਤੇ ਇਹ ਗੁਰੂ ਜੀ ਦੇ ਆਪਦੀ ਅਣਸਵਣਸ ਦਾ ਪਰਿਵਾਰ ਹੈ ਸਾਰਾ ਲਾਲਾ ਨੂੰ ਵਾਰ ਕੇ ਆਹ ਸਿੱਖੀ ਦਾ ਬੂਟਾ ਲਾਇਆ ਠੀਕ ਆ ਮੈਂ ਨਿੰਦਿਆ ਨਹੀਂ ਕਰਦਾ ਕੋਈ ਇਹ ਪੰਥ 350 ਪੰਥ ਆ ਕੋਈ ਧਾਰਨਾ ਨਹੀਂ ਲਾ ਸਕਦਾ ਮੈਂ ਲਾਲਾ ਨੂੰ ਵਾਰ ਕੇ ਸਿੱਖੀ ਦਾ ਬੂਟਾ ਲਾਇਆ ਇਹ ਕਲਗੀਧਰ ਦੇ ਪੰਥ ਦੇ ਹਿੱਸੇ ਹੀ ਆਇਆ ਜੇ ਕੁਲਗੜੀ ਸਾਹਿਬ ਠਾਠ ਬਣਿਆ ਆਪਾਂ ਸਿੱਖੀ ਦੇ ਬੂਟੇ ਥੱਲੇ ਬੈਠੇ ਹਾਂ ਸਾਰੇ ਅੱਜ ਇੱਥੇ ਯੂਪੀ ਨੂੰ ਚਲੇ ਜਾਓ ਰਾਜਸਥਾਨ ਨੂੰ ਚਲੇ ਜਾਓ ਇੱਧਰ ਹੋਰ ਕਿਤੇ ਗੁਜਰਾਤ ਵਿੱਚ ਚਲੇ ਜਾਓ ਇੱਧਰ ਚਲੇ ਜਾਓ ਦੂਜੇ ਕਾਬਰ ਕੰਧਾਰ ਚਲੇ ਜਾਓ ਕਾਬਰ ਕੰਧਾਰ ਸਕੂਟਰ ਦੇ ਸ਼ੀਸ਼ੇ ਵਿੱਚ ਹੀ ਮੂੰਹ ਨਹੀਂ ਸਕੂਟਰ ਦਾ ਸ਼ੀਸ਼ਾ ਕਿਤੇ ਕਿੰਨਾ ਕੁ ਹੁੰਦਾ ਅਤੇ ਸਿੱਖ ਨੂੰ 1.5 ਫੁੱਟ ਦਾ ਸ਼ੀਸ਼ਾ ਕਰ ਰੱਖਣਾ ਪੈਂਦਾ ਸਣੇ ਦੜ ਤਾਂ ਮੂੰਹ ਦੀ ਦਾ ਅਤੇ ਖੰਭੇ 'ਤੇ ਖਤਰਾ ਲੱਗਿਆ ਉਹਨਾਂ ਨੂੰ ਖਤਰੇ ਦਾ ਫੁੱਟ ਜਿਹਾ ਹੁੰਦਾ ਉਹੋ ਜਿਹੇ ਮੂੰਹ ਹੈ ਸਾਰਿਆਂ ਦੇ ਪਰ ਇੱਕ ਸਿੱਖ ਦਾ ਮੂੰਹ ਸਭ ਤੋਂ ਵੱਡਾ ਹੈ ਸਿੱਖ ਦਾ ਮੁੱਖ ਸ਼ੇਰ ਦਾ ਮੁੱਖ ਹੈ ਸੋ ਆਪਾਂ ਨੂੰ ਸਮਾਂ ਮਿਲਿਆ ਹੈ ਜੇ ਸਾਹਿਬਜ਼ਾਦੇ ਸ਼ਹੀਦੀਆਂ ਨਾ ਪਾਉਂਦੇ ਧੰਨ ਧੰਨ ਮਾਤਾ ਗੁਜਰੀ ਜੀ ਠੰਡੇ ਬੁਰਜ 'ਚ ਨਾ ਵਹਿੰਦੇ ਨਾ ਮਾਤਾ ਜੀ ਯੋਗਦਾਨ ਪਾਉਂਦੇ
आ माइया ने किथे गुरु साहब के मूहरे बैठे होना सीगा, यह माता जी की देन है। सो आओ माइया बीबिया अपने पतियां नू भरावां नू वीरां नू आप भी मन मोड़ के सारे अमृत छक। साढ़े एक बजे छोटे सीऊ ते उहदे गल वचन चलता सी, पिंडरां वाले ज्ञानी सुंदर समाए सी, उन्हें भरा साढ़े इत्थे रहिंदे इंदर सोनी, वह कुटिया सी। ते उत्थे एक बीबी ने कहा, जी कृपा करो पति शराब पीता, मेरा जी करता अमृत छकण नू। वह कहते भाई साढ़े कोल लियाई, बाबा जी ने उपदेश दिता उन्होंने बोलते पिंडर वाले ज्ञानी सुंदर सन ने, वह कहते छक लूंगा, मन गया। ककार तैयार किए, अगे तो लीड़ा नहीं सी मिलता, बड़ी औखी गल सी, कशहरे तैयार किए, बीबी ने सारा कुछ तैयार किया। जिदे अमर छकाना सी ना उदे चंडाल चौंकड़ी ते नाल ले गए, बरनाले तरीक ते ले गए नू, ते उधर बीबी डीके, बीबी कली नहीं छकाया ना अमर, तो बड़ा गुस्सा आया। शाम नू घरे आए तो शराब पीते हैं, बीबी कहन गया चुडूआ किधरों आया। हूँ बीबी का फर्ज नहीं भी अपने पति नू इहो जी बोली बोली, पर देखो करतूत करके बीबी नू कहना पे चुडूआ हुण किधरों आया, मैंने चुडू कहता, गुस्से हो गया, उत्थे ही मुड़ गया बैक पीती दे विच ही लोपो चलिया गया। लोपो रात सी ते उत्थे महल्ले चलिया गया, ते महल्लो डल्ले चलिया गया, ते उत्थे डल्ले दिन चढ़ गया, शराब पीते पता है वाड़ पैदी सिर दुखदा, ते उत्थे एक माई झाड़ू मारती सी मांजा, कहिंदा माई पानी पीना है। माई कहन लगी, गुरमुखा तू भी वो सामने चटूरा है मेरे गोहे कूड़े वाले हाथ है, भी जा चटूरे दे विच लस्सी पीना, लस्सी समा चंगा हुंदा सी, लस्सी पीना। जाके चटूरे कोल खड़ के मुड़े आया, कहिंदा माई कद ना पीवां, माई कहिंदी कोले छन्ना पिया, एक छन्ना होर पिया उहदे नाल कढ नहीं दूजे छन्ने च पा ली ते पीला। वेख के दोनों छन्नों ना लस्सी के लिपड़े से, वेख के कहना माई जेड़ा चटूरे से छन्ना पे लस्सी ना लिपड़िया कहते जूठा तो नहीं। माई कहने चुडूगा चुडूगा जेड़ा चटूरे से पे हों जूठा नहीं हुंदा, कहना है माई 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 मेरा नाम किने दस्या। माई कहती नाम किने दसना, जो जो बंदा कम कर जाओ उस नाम पै जाता। पी के छन्ना लस्सी का डकार लेके घर आ गया, घर वाले कहते चुडूगा किधरों आया, कहते जिन्ना मर्जी कह लो जे लोग चुडू कह फिर की हर्ज है, तू तो घर वाली है। कहना मैनू गुस्सा नहीं है, हम दसो बेचारो बंदे का की इलाज करिए। लाला नू वार के सिखी ना मूठा लाया, पुत्रा नू वार के सिखी ना मेरे चलाया, लाला नू वार के सिखी दा बूटा लाया, पुत्रा नू वार के सिखी दा बिरश लाया, लाला नू वार के सिखी दा बूटा लाया, पुत्रा नू वार के सिखी दा बिरश लाया, लाला नू वार के सिखी दा बूटा लाया, वार के सिखी दा बिरश लाया, लाला नू वार के सिखी दा बूटा लाया, पुत्रा नू वार के सिखी दा बिरश लाया, धर्म दी खातर पिता वारिया, वारे पुत्र चारे किथे ने मेरे दिल दे टोटे चारे, आख्या उसनू दे दते जिस तो ले उधारे, अमृत शक के गुरु वाला बन जा बाजा वाला वाजा मारदा, अमृत शक के गुरु वाला बन जा बाजा वाला वाजा मारदा, गुरु वाला बन जा मारदा,
बाजा वाला बाजा मारदा अमृत छक के गुरु वाला बन जा बाजा वाला बाजा मारदा गुरु वाला बन जा बाजा वाला बाजा मारदा अमृत छक के गुरु वाला बन जा बाजा वाला बाजा मारदा गुरु वाला बन जा बाजा वाला बाजा मारदा अमृत छक के गुरु वाला बन जा बाजा वाला बाजा मारदा हर जस गायो संत जना मिल हर जस गायो संत जना मिल हर जस गायो संत जना मिल गायो संत जना मिल कोट जन्म के दुख गवायो कोट जन्म के दुख गवायो जो जात सोई मन पायो जो जात सोई मन पायो कर कृपा हर नाम दिवायो कर कृपा हर नाम दिवायो सर्व सुख हर नाम बढ़ाई मत पाई गुर प्रसाद नानक मत पाई हर जस गायो संत जना मिल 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 प्रगट हर द्वारे कवन